जसी भी देख रहे तुसी, मैं के पी सिंह टू द पॉइंट वे तुहाडा सब दा स्वागत करता है। किसान अंदोलन के मद्देनज़र सारिया धिर आपो अपने पद्धर से वक्-वक् ऐलान कर दियां पईआं, जिंदा दा लगदा पिआ वह कुछ ना कुछ नवा लैके हाजिर हो जाता है। श्रोमणी अकाली दल ने हुण 13 नुकाती एक एजेंडा रखिआ, उहदे विच किसानां दी गल कीती गई है ते गल इह कीती गई है कि खेती लई वरत्या जाण वाला डीजल है वह 10 रुपए फी लीटर सस्ता कर दिता जाऊगा। दुध सब्जियां ते फलां लई MSP लागू कर दित्ती जाऊगी। कैप्टन अमरिंदर सिंह दी सरकार ने जिहड़ा मता पाया उनका भी विरोध किया ते नाल इह कहा कि खेती कानून लागू नहीं होण दित्ते जाणगे, सूबे विच रद्द कर दित्ते जाणगे आंदे। इह सब कुछ किया जा रहा, इस विचाले किसान संसद चलती पई है, पार्लीमेंट विच बहस हो नहीं पा रही। मिस्टर तोमर खेतीबाड़ी मंत्री बोलते हैं तो उन्हों का विरोध किया जा रहा, बाहर अकाली दल खड़ा होकर सिट्टे वंडदा पिया, कणक दे सिट्टे दित्ते जा रहे हैं, कोई लै रहा कोई नहीं लै रहा गा। साडा सवाल इक्को ही है कि आम आदमी पार्टी जिस तरीके हुण मते की गल करती पी है, विधानसभा जिथे मता पिया उहदा हुण सारियां धिरां विरोध करदियां पईआं, सारे सवाल पुछण लाजमी है। सूबे दे कोले किहड़े किहड़े अधिकार हुंदे आ, MSP वाली गल जिहड़ी कीती जा रही, किहड़ा मॉडल अडोप्ट कीता जाऊगा, सारे सवाल हुणे लाजमी है। तो मूल सवाल पुछांगे, किसानां दा असल हितैषी कौन? सब्जियां फ्रूट ते दुध थोड़ी सरकार आने सरकार MSP डिक्लेयर कराया करूगी। सेंट्रल लॉज जिहड़े काली कानून है बिल्कुल लागू नहीं होणगे। कैप्टन साहब ने कला ड्रामा किया शोध करन दा कि किसानां दे मुद्दे ते किहड़ी सियासी धिर सच बोल रही है। इस सवाल ते बहस करांगे, पैनल साडे नाल मौजूद है, उन्हां तुहाडा तारफ करवाउणा ते उस तों बाद डिबेट शुरू करदे हां। हरनेक सिंह महिमा BKU टकौंदा के आगू ने, हरनेक सिंह महिमा तुहाडा बहुत स्वागत है। अमरद सिंह धारनी श्रोमणी अकाली दल स्पोक्सपर्सन है, धारनी साहब तुहाडा बहुत स्वागत है। प्रिंस कुल्लर कांग्रेस स्पोक्सपर्सन है, प्रिंस कुल्लर तुहाडा बहुत स्वागत है। मनजिंदर सिंह भुल्लर आम आदमी पार्टी स्पोक्सपर्सन है, मनजिंदर सिंह भुल्लर तुहाडा बहुत स्वागत है। सब तो पहला सवाल धारनी साहब, धारनी साहब कैप्टन अमरिंदर सिंह की सरकार ने सोधां वाला ड्रामा किया तो उस ड्रामे के नाल क्यों खड़े सीगे धारनी साहब? KP जी देखो, जिस दिन ये ड्रामे की गल करते हैं बिल्कुल सही गल है, थोड़ी ड्रामा ही सी। मैं नहीं कह रहा सर, मैं नहीं कह रहा सर, मैं तो दसूंगा ना सर ड्रामा कौन कर रहा है, मैं तो दसूंगा सर। हाँ, तुहाडी धिर कह रही है कि सोधा के मुद्दे से कैप्टन अमरिंदर सिंह सरकार ने ड्रामा किया, बोलो तारिक साहब। ये बोलना तो होगा, बोलूंगा तो बोलो सर, बोलो बोलो, तुहानू भी मौका दे रहे सर, सब तो पहला बोलो। देखो, एक विधानसभा का एक प्रोटोकॉल होता है, जिस प्रोटोकॉल के तहत जेड़ा भी मता या कोई भी गल विधानसभा दे विच लियाउणी हुंदी है उसकी बकायदा पहला जेड़ा हैगा एजेंडा जेड़ा हैगा भेजा जांदा हैगा, और जिस बिल दे उत्ते गल करनी हैगी है उहदा बकायदा खरड़ा जेड़ा सारे MLAs नूं भेजा जांदा हैगा। पर उस दिन की होया, ना ही वह जेड़ा खरड़ा सी वह भेजा गया, ना एजेंडा भेजा गया, और जेड़ा हैगा विधानसभा दे विच भी जे ओदी दुर्गति होई। देखो उस टाइम दे उत्ते चाहे आम आदमी पार्टी ची सी, चाहे कांग्रेस सी, चाहे अकाली दल सी, एक गल जरूर जेड़ी हैगी है सेंटर नू पचाउण वास्ते कि ए सारा कुछ जेड़ा हैगा सिंबोलिकली सारे जेड़े इस तरह इन्हां दा विरोध करदे हैगे आ, और इस करके असीं उस पर जदों ओ कानून देखिया गया ता जो ओ कानून दे विच उन्हां ने सवाड आई, इस करके ही असीं इह कहिंदे आ कि उन्हां ने एक ड्रामा कीता और उस ड्रामे का अंत असीं करांगे। अच्छा तारे साहब, उस ड्रामे की स्क्रिप्ट है जी तुम्हें पहला पता नहीं सी की लिखी गई है, उस तो बाद गवर्नर हाउस, एक मिनट सर सुन तो लो ना, गवर्नर हाउस क्यों चले गए सर वो ड्रामे दी तस्वीरें खिंचाने लिए तुसी तारे साहब? इसे करके सी के एक सिंबोलिकली सेंटर नू ए फतवा दिता जावे के पंजाब दा हर व्यक्ति इस कानून दे अगेंस्ट हैगा, इस करके सिंबोलिकली ये बहुत जरूरी सी। ठीक है धारनी साहब, जो आम आदमी पार्टी दिल्ली सरकार ने कीता वो की कीता? उन्होंने उसनु पास कीता है, वो सब दे सामने हैगा, उन्होंने उनु नोटिफाई कीता हैगा, वो सब दे सामने हैगा। नहीं, इन्होंने तो ड्रामा किया कैप्टन साहब की गवर्नमेंट ने, केजरीवाल की गवर्नमेंट ने की किया? उन्होंने तो अपनी जिहड़ी हैगी असलियत आ दिखा दित्ती हैगी आ, और किसान भी जानदे और सारी दुनिया भी जानदी आ, उहदे विच कोई ऐसी चीज नहीं हैगी ड्रामा किया अकाली दल कह रहे किसान, इस नाल सहमत है?
ड्रामा तो मैनू लगता है भी ये ड्रामेबाजा दियां वख वख मंडलियां ही ने ड्रामा तो सारे ही करते पे ने हर जगह दे हर दे एक दे ड्रामे दी स्क्रिप्ट वखरी है उन्हां दा कलाकार वखरे ने पर है सारे ड्रामेबाज ने जेड़ा अज दा अपना सीगा मैनू लगता मैं ही उन्हूं शुरू कर दिया कि जेड़ा सुखबीर बादल जी दा एक बयान मैं हुणे ही सुणदा पिया सी कि जे साडी सरकार आई पेट्रोल ते डीजल सस्ता कर देंगे कला डीजल कह रहे जी 10 रुपए कला डीजल कह रहे वैट जिहड़ा घटाउणगे आई सरकार ते पेट्रोल भी करिया जे तुसीं मेरा ख्याल कह दिओ फ्री कर देंगे कि जदों सरकार आउणी नहीं एवें कह नूं तां कहो फ्री कर देंगे ओह खेती लई स्पैशली कह रहे आ खेती लई इस गल दा ध्यान रखणा पऊ सानूं हरनेक सिंह जी सो मैं नाल इह वी फल सब्जियां दे MSP तय करांगे जे ओह MSP किसान नूं नहीं मिलदा तां ओह सरकार पे करेगी इस तरह के काफी सारे जेडे ड्रामे दे डायलॉग ने ओ बोले ने सरदार सुखबीर सिंह बादल जी हरा ने मैं ये बेनती करना आ कि जेड़ा ये मतलब सारा ड्रामा रचा गया इहदे च दो शब्द छड गए ने सुखबीर बादल जी सुखबीर बादल जी नूं ये चाहिदा सी कि उहदे विच ये शब्द बोल जांदे सारिया कोशिशां असीं जदों चोणां अगलियां होईयां उहदे तों 2 महीने पहले शुरू करांगे उहनां दी गल जिहड़ी है कंप्लीट हो जांदी हरनेक सिंह जी सर मैनूं इक चीज़ दा तुसीं जवाब दो कि सर कि धिर तुहानूं पसंद है सर कोई तां है जिहड़ी तुहाडे नाल गल करदी है तुहाडे लई गल करदी है सर कि कोई भी नहीं करदी पई हरनेक सिंह जी देखो जी जिथों तक धिरां दा सवाल है BJP ਨੂੰ ਤਾਂ ਇਹਨਾਂ ਧਿਰਾਂ ਦੇ ਵਿੱਚੋਂ ਕੱਢ ਦਿਓ ਖਤਮ ਹੋ ਗਈ ਕਹਾਣੀ ਕਾਂਗਰਸ ਵਾਲੇ ਸਾਥੀ ਸਾਡੇ ਕੋਲ ਬੈਠੇ ਨੇ ਇਹਨਾਂ ਦਾ ਅਸੀਂ ਸਾਰਾ ਕੁਝ ਪਿਛਲਾ ਛੱਡੋ 70 ਸਾਲਾਂ ਦਾ ਇਹਨਾਂ 50 ਸਾਲਾਂ ਦਾ ਤਾਂ ਇਹਨਾਂ ਦਾ ਹਿਸਾਬ-ਕਿਤਾਬ ਅਸੀਂ ਵੇਖ ਲਿਆ ਇਹਨਾਂ ਦਾ ਡਰਾਮਾ ਵੇਖ ਲਿਆ ਨਾ ਉਹ ਜਿਹੜੀ ਫਿਲਮ ਹੈ ਉਹ ਸੁਪਰ ਫਲੋਪ ਰਹੀ ਹੈ ਆਮ ਆਦਮੀ ਪਾਰਟੀ ਨੂੰ ਅਜੇ ਅਸੀਂ ਵੇਖਿਆ ਨਹੀਂ ਗਾ ਆ ਜਾਣਗੇ ਕੀ ਕਰਦੇ ਨੇ ਕਿਹੜੀ ਬਿੱਲੀ ਥੈਲੇ ਚੋਂ ਬਾਹਰ ਆਉਂਦੀ ਪਤਾ ਲੱਗ ਜਾਂਦਾ ਚਲੋ ਅਕਾਲੀ ਦਲ ਦਾ ਅਸੀਂ 10 ਸਾਲ ਵੇਖ ਲਿਆ ਠੀਕ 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 ਮੈਂ ਵਾਪਸ ਧਿਰਾਂ ਤੇ ਵਿਸ਼ਵਾਸ ਵਾਲੀ ਕੋਈ ਗੱਲ ਹੈ ਨਹੀਂ ਗੀ ਚਲੋ ਮੈਂ ਵਾਪਸ ਆ ਰਿਹਾ ਹਾਂ ਧਾਨੀ ਸਾਹਿਬ ਬੋਲੋ ਮੈਂ ਹਰਨੇਕ ਸਿੰਘ ਉਹਨਾਂ ਨੂੰ ਕਹਿਣਾ ਹੈ ਕਿ ਬੇਨਤੀ ਹੈ ਮੇਰੀ ਕਿ ਸਰਦਾਰ ਸੁਖਵੀਰ ਸਿੰਘ ਨੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈਗੀ ਹੈ ਨਾ ਉਹਨੂੰ ਧਿਆਨ ਨਾਲ ਜ਼ਰੂਰ ਸੁਣ ਲਓ ਜੋ ਤੁਹਾਡਾ ਸਵਾਲ ਹੈਗਾ ਕਿ 2 ਮਹੀਨੇ ਪਹਿਲਾਂ ਵਾਲੀ ਗੱਲ ਇਹ ਸਵਾਲ ਉੱਥੇ ਘੱਟੋ ਘੱਟ 3 ਵੱਡੇ ਰਿਪੋਰਟਰਾਂ ਨੇ ਪੁੱਛਿਆ ਔਰ ਉਸ ਦਾ ਉਹਨਾਂ ਨੇ ਜਵਾਬ ਇਹ ਦਿੱਤਾ ਕਿ ਪਹਿਲੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਾਡਾ ਪਹਿਲਾਂ ਹੀ ਪਲਾਨ ਕੀਤਾ ਵਾ ਜਿਹੜਾ ਹੈਗਾ ਲੇਆਊਟ ਪਲਾਨ ਬਣਾਇਆ ਵਾ ਹੈਗਾ ਔਰ ਅਸੀਂ ਜਿਹੜਾ ਹੈਗਾ ਪਹਿਲੀ ਮੀਟਿੰਗ ਦੇ ਵਿੱਚ ਹੀ ਕਰਕੇ ਦਿਖਾਵਾਂਗੇ ਚਲੋ ਮੈਂ 12 ਸਤੰਬਰ 2006 ਦਾ ਅਖਬਾਰ ਮੇਰੇ ਕੋਲ ਅਜੀਤ ਅਜੇ ਵੀ ਪਿਆ ਹੈ ਜਿਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਇਹ ਕਹਿ ਰਹੇ ਨੇ ਕਿ ਜੇ ਸਾਡੀ ਸਰਕਾਰ ਆਈ ਤਾਂ ਕਿਸਾਨਾਂ ਦੇ ਕਰਜ਼ੇ ਤੇ ਉੱਤੇ ਲਕੀਰ ਫਾਰਨਾ ਸਾਡਾ ਪਹਿਲਾ ਤੇ ਪਵਿੱਤਰ ਫਰਜ਼ ਹੋਵੇਗਾ ਕਿਵੇਂ ਵਿਸ਼ਵਾਸ ਕਰੀਏ 2006 12 ਸਤੰਬਰ ਦਾ ਅਖਬਾਰ ਠੀਕ ਪਿਆ ਹੋਇਆ ਸਾਡੇ ਕੋਲ ਠੀਕ ਜਿਹਦੇ ਚ ਇਹਨਾਂ ਕਿਹਾ ਜੇ ਸਾਡੀ ਸਰਕਾਰ ਆਈ ਤੇ ਪਹਿਲਾ ਤੇ ਪਵਿੱਤਰ ਕਾਰਜ ਹੋਵੇਗਾ ਪਹਿਲਾ ਤੇ ਪਵਿੱਤਰ ਕਾਰਜ ਜਿਨ੍ਹਾਂ ਨੂੰ 10 ਸਾਲ ਕਿੱਥੇ ਆਇਆ ਹੁਣ ਕਿਹੜੇ ਮਨ ਨਾਲ ਵਿਸ਼ਵਾਸ ਕਰੀਏ ਠੀਕ ਹੈ ਕਿ ਪਹਿਲੀ ਮੀਟਿੰਗ ਦੇ ਵਿੱਚ ਹੀ ਹੋ ਜਾਏਗਾ ਤਾਰਨੀ ਸਾਹਿਬ ਉਹ ਸਿਰਫ ਬਿਆਨ ਹੀ ਹੈ ਜਾਂ ਮੈਨੀਫੈਸਟੋ ਵਿੱਚ ਵੀ ਸ਼ਾਮਲ ਕੀਤਾ ਸੀ ਉਹ ਬਿਆਨ ਜਾਂ ਸਿਰਫ ਮੀਡੀਆ ਨੂੰ ਦੇਣ ਵਾਸਤੇ ਉਹ ਬਿਆਨ ਜਾਰੀ ਕੀਤਾ ਗਿਆ ਸੀਗਾ ਹਰਨੇਕ ਸਿੰਘ ਦਾ ਸਵਾਲ ਇਹ ਹੈ ਦੇਖੋ ਜਿਹੜਾ ਹਰਨੇਕ ਸਿੰਘ ਉਹ ਨਹੀਂ ਗੱਲ ਕਹਿ ਰਹੇ ਹੈਗੇ ਆ ਨਾ ਉਹ ਵੈਸੇ ਮੈਨੂੰ ਨਹੀਂ ਮੇਰੀ ਨੌਲੇਜ ਚ ਨਹੀਂ ਹੈਗਾ ਪਰ ਜਿਹੜਾ ਕੁਛ ਹੁਣ ਹੋਊਗਾ ਉਹ ਇੱਕ ਕਿਸਮ ਦਾ ਲੀਗਲ ਡਾਕੂਮੈਂਟ ਦੀ ਤਰ੍ਹਾਂ ਹੋਊਗਾ ਔਰ ਤੁਹਾਡੇ ਨਾਲ ਵਾਅਦਾ ਕਰਦੇ ਆ ਜੋ ਅੱਜ ਸਾਰੀਆਂ ਪਾਰਟੀਆਂ ਦਾ ਹਾਲਾਤ ਹੋਏ ਪਏ ਹੈਗੇ ਆ ਔਰ ਲੋਕ ਸੋਸ਼ਲ ਮੀਡੀਆ ਤੇ ਪੁੱਛਦੇ ਹੈਗੇ ਆ ਅੱਜ ਕੋਈ ਪਾਰਟੀ ਰਿਸਕ ਨਹੀਂ ਲਊਗੀ ਔਰ ਜਿਹੜੀ ਗੱਲ ਕਹੂਗੀ ਉਹ ਉਹਨੂੰ ਲਾਗੂ ਕਰਨੀ ਪਊਗੀ ਚਲੋ ਚਲੋ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਹੁਣ ਪਾਰਟੀ ਕੋਈ ਰਿਸਕ ਨਹੀਂ ਲਊਗੀ ਇਸ ਤੋਂ ਪਹਿਲਾਂ ਰਿਸਕ ਹੀ ਲੈਂਦੀ ਰਹੀ ਸਵਾਲ ਇਹ ਵੀ ਮਹੱਤਵਪੂਰਨ ਹੈਗਾ ਪਰ ਦੁੱਧ ਸਬਜ਼ੀਆਂ ਅਤੇ ਫਲਾਂ ਲਈ MSP ਕਿਵੇਂ ਦਿੱਤੀ ਜਾਵੇਗੀ ਇਹ ਵੀ ਸਵਾਲ ਹੈਗਾ
इस तो पहला कुछ दिनों तो यह कहने के सूबा सरकार को एम एस पी देनी चाहिए है, चाहे वह झोने की गल कर लो तो चाहे कणक की गल कर लो, तेई फसलों की एम एस पी तय होंगी है। हुण दुध सब्जियां ते फलां की गल की है, ये किवें जमीन ते उतरेगा? वापस आ रहा सब्जियां फ्रूट ते दुध थोड़ी सरकार ऑनरेबल सरकार एम एस पी डिकलेयर करा करूगी। सेंट्रल लॉज जो काली कानून है बिल्कुल लागू नहीं होंगे। कैप्टन साहब ने कला ड्रामा किया शोध करने का। सवाल असी जिहड़ा इस डिबेट दे विच पुछ रहे हैं किसानों के मुद्दे ते किहड़ी सियासी धिर सच बोल रही है, ये फैसला किसान ही करनगे, असी जां तुसी नहीं कर सकते, ये किसान फैसला करनगे किहड़ी धिर सच बोलती पई है। प्रिंस कुलर जी, सुखबीर सिंह बादल हरण ने श्रोमणी अकाली दल ने जिहड़ी अनाउंसमेंट की है उहदे विच जिहड़ा सब तो वड्डा जिंदा तुसी दगमजे मारदे हो वड्डे वड्डे कि असी बहुत वड्डा काम करता किसानां लई, बहुत वड्डे वड्डे दगमजे तुसी मारदे हो, उहनां नूं ड्रामा करार देता सुखबीर बादल। डीजल खेती वास्ते सस्ता करांगे, एमएसपी करांगे, की इन्हां को प्लान है? झूठ दा पलंदा अज दी पीसी बिल्कुल इलेक्शन स्टार्ट है, इन्हां दा कुछ इन्हां दे पले नहीं हैगा। 10 साल इन्हां पहलो पूरा लुटिया पंजाब नूं, ਜੋ ਇਹਨਾਂ ਨੇ ਹਾਲਾਤ ਕੀਤੇ ਪੰਜਾਬ ਦੇ, ਅਸੀਂ ਜਾਣਦੇ ਹਾਂ ਜਦੋਂ ਟੇਕ ਓਵਰ ਕੀਤਾ ਕੀ ਹਾਲਾਤ ਸੀ, ਤਨਖਾਹਾਂ ਜੋਗੇ ਪੈਸੇ ਨਹੀਂ ਸੀ। ਪ੍ਰਿੰਸ ਗੁਲਰ ਜੀ ਅਕਾਲੀਆਂ ਨੇ ਵੀ ਡਰਾਮਾ ਕੀਤਾ, ਉਹ ਤੁਹਾਨੂੰ ਡਰਾਮੇਬਾਜ਼ ਕਹਿ ਰਹੇ ਆ। ਜੋ ਨਵਜੋਤ ਸਿੰਘ ਸਿੱਧੂ ਡਿਮਾਂਡ ਰੱਖਦੇ ਪਏ ਆ ਕਿ ਇਹਨਾਂ ਮੁੱਦਿਆਂ ਤੇ ਦੁਬਾਰਾ ਇਜਲਾਸ ਸੱਦਿਆ ਜਾਣਾ ਚਾਹੀਦਾ, ਉਸ ਮੁੱਦੇ ਤੇ ਕਾਂਗਰਸ ਪਾਰਟੀ ਕਿਉਂ ਨਹੀਂ ਬੋਲਦੀ ਪਈ? ਕਿਹੜਾ ਇਜਲਾਸ ਸੱਦਿਆ ਜਾਣਾ ਚਾਹੀਦਾ ਜੀ? ਇਜਲਾਸ ਤੇ ਅੱਗੇ ਬੁਲਾ ਕੇ ਉਹਦੇ ਚ ਕਰਕੇ ਭੇਜਿਆ। ਹੁਣ ਗਵਰਨਰ ਸਾਹਿਬ ਨੂੰ ਕੱਲ ਵੀ ਮਿਲੇ ਨੇ, ਸੀ ਐਮ ਸਾਹਿਬ, ਉਹਨਾਂ ਨਾਲ ਦੁਬਾਰਾ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹੜੇ ਤੁਹਾਨੂੰ ਅਸੀਂ ਭੇਜੇ ਆ ਉਹ ਅੱਗੇ ਫਾਰਵਰਡ ਕਰੋ। ਪੀ ਐਮ ਸਾਹਿਬ ਤੋਂ ਟਾਈਮ ਮੰਗਿਆ ਅਸੀਂ ਕਿਸਾਨੀ ਮੁੱਦੇ ਤੇ ਹੀ। ਸੰਸਦ ਚ ਤੁਸੀਂ ਦੇਖੋ ਜਰਨਲ ਮੋਸ਼ਨ ਚ ਸਾਡੇ ਜਿਹੜੇ ਸੰਸਦ ਨੇ ਪੂਰਾ ਕੰਮ ਕਰ ਰਹੇ ਆ, ਬਾਹਰ ਵੀ ਅੰਦਰ ਵੀ ਅਸੀਂ ਤੇ ਆਪਣੀ ਡਿਊਟੀ ਪੂਰੀ ਕਰ ਰਹੇ ਹਾਂ ਜੋ ਕਿਸਾਨਾਂ ਦੇ ਪ੍ਰਤੀ ਹੈ, ਅਸੀਂ ਕੋਈ ਵੋਟਾਂ ਲਈ ਥੋੜਾ ਕਰ ਰਹੇ ਹਾਂ। ਚਲੋ ਠੀਕ ਹੈ ਮਹਿੰਦਰ ਭੁੱਲਰ, ਮੈਂ ਵੈਸੇ ਤੁਹਾਡੇ ਤੋਂ ਇੱਕ ਜਵਾਬ ਚਾਹੁੰਦਾ ਬਹੁਤ ਇਮਾਨਦਾਰੀ ਨਾਲ। ਸਾਰੀਆਂ ਧਿਰਾਂ 'ਚੋਂ ਡਰਾਮੇਬਾਜ਼ ਕੌਣ ਵੱਡਾ, ਤਰਤੀਬ ਦੱਸ ਸਕਦੇ ਹੋ? ਵੈਸੇ ਤਾਂ ਕਿਸਾਨ ਨੂੰ ਪੁੱਛਣੀ ਆ ਮੈਂ ਤਰਤੀਬ, ਇਹ ਤੁਹਾਨੂੰ ਪੁੱਛ ਰਿਹਾ ਮੈਂ। ਮੈਂ ਹਮੇਸ਼ਾ ਹੀ ਇਮਾਨਦਾਰੀ ਨਾਲ ਹੀ ਜਵਾਬ ਦਿੰਦਾ। ਜਿਹੜੀ ਪੋਲਿਟਿਕਸ ਹੈ ਨਾ, ਅੱਜ ਦਾ ਜਿਹੜਾ ਪੋਲਿਟੀਕਲ ਸਿਨੈਰੀਓ ਆ, ਜਿਹੜੇ ਵਰਕਰ ਸਾਰੀਆਂ ਧਿਰਾਂ ਡਰਾਮੇਬਾਜ਼ ਨੇ, ਉਹਦੇ 'ਚ ਅਸੀਂ ਵੀ ਸ਼ਾਮਲ ਹਾਂ, ਇਹ ਗੱਲ ਬਹੁਤ ਵੱਡੀ ਹੈ। ਬਟ ਉਹ ਜਿਹੜਾ ਗਿਮਿਕ ਆ, ਉਹ ਜਿਹੜਾ ਡਰਾਮੈਟਿਕਸ ਆ, ਉਹਦੀ ਕੋਈ ਮਰਿਆਦਾ ਹੁੰਦੀ ਹੈ, ਉਹਦੀ ਕੋਈ ਕਰਟਸੀ ਹੁੰਦੀ ਹੈ, ਉਹਦੀਆਂ ਕੁਛ ਹੱਦਾਂ ਹੁੰਦੀਆਂ ਨੇ। ਹੁਣ ਪਹਿਲਾਂ ਖੁੱਲਰ ਸਾਹਿਬ ਦੀ ਗੱਲ ਤੋਂ ਸ਼ੁਰੂ ਕਰਦਾ, ਮੈਂ ਬਿਲਕੁਲ ਇਸ ਗੱਲ ਨੂੰ ਡਿਨਾਈ ਨਹੀਂ ਕਰਦਾ ਕਿ ਜਿਹੜਾ ਉਹ ਸੈਸ਼ਨ ਆ ਇਜਲਾਸ ਸੱਦਿਆ, ਕਿ ਉਹ ਸਾਰੇ ਹੀ ਸ਼ੁਮਾਰ ਸੀਗੇ, ਸਾਡੇ ਵਿਧਾਇਕ ਵੀ ਸੀ, ਅਕਾਲੀ ਦਲ ਵਾਲੇ ਵੀ ਸੀ, ਲੋਕ ਇਨਸਾਫ਼ ਪਾਰਟੀ ਵੀ ਸੀ, ਹੋਰ ਵਰਦੇ ਆ, ਕਿਉਂਕਿ ਉਦੋਂ ਸਮੇਂ ਦੀ ਨਜ਼ਾਕਤ ਤੇ ਸਮੇਂ ਦੀ ਮੰਗ ਸੀ। ਪਰ ਉਹਨੂੰ ਤੁਸੀਂ ਆਪਣੀ ਦਾ ਮਾਰਕ ਨਹੀਂ ਕਹਿ ਸਕਦੇ, ਜਾਂ ਤਾਂ ਉਹਨੂੰ ਆਊਟਰਾਈਟਲੀ ਡਿਨਾਈ ਕਰਦੇ, ਆਊਟਰਾਈਟਲੀ ਉਹਨੂੰ ਕਹਿੰਦੇ ਕਿ ਅਸੀਂ ਇਹਨੂੰ ਰੱਦੀ 'ਚ ਸੁੱਟਤਾ, ਤੁਸੀਂ ਪਾਰਸ਼ੀਅਲੀ ਉਹਨੂੰ ਜਿਹੜਾ ਹੈਗਾ ਅਮੈਂਡ ਕਰਤਾ, ਜਾਂ ਪਾਰਸ਼ੀਅਲੀ ਜਿਹੜਾ ਹੈਗਾ ਓਵਰ ਰੂਲ ਕਰਤਾ। ਇਟ ਮੀਨ ਵੀ ਅਸੈਪਟਡ ਦ 2/3 ਆਫ ਦ ਬਿਲਸ, ਨੰਬਰ 1। ਨੰਬਰ 2, ਉਦੋਂ ਜਿਹੜੀ ਵੀ ਧਿਰ ਧਾਰਨੀ ਸਾਹਿਬ ਨੇ ਯੂ ਟਰਨ ਲਿਆ, ਠੀਕ ਹੈ, ਯੂ ਟਰਨ ਲੈਣਾ ਚਾਹੀਦਾ ਸਿਆਸਤ ਦੇ ਵਿੱਚ, ਪਰ ਜਿਵੇਂ ਚੰਡੀਗੜ੍ਹ ਦੇ ਵਿੱਚ ਸਾਰੀਆਂ ਸੜਕਾਂ ਹਰ ਪਾਸੇ ਨੂੰ ਖੁੱਲਦੀਆਂ, ਤਾਂ 2-4 ਚੌਕ ਅੱਗੇ ਪਿੱਛੇ ਜਾ ਕੇ ਜਾਣਾ ਚਾਹੀਦਾ ਸੀ। ਧਾਰਨੀ ਸਾਹਿਬ ਤਾਂ ਉੱਥੋਂ ਹੀ 360 ਡਿਗਰੀ ਤੇ ਘੁੰਮ ਗਏ, ਤੇ ਉਹ ਡਰਾਮਾ ਸੀਗਾ। ਉਸ ਡਰਾਮੇ 'ਚ ਅਸੀਂ ਸਾਰੇ ਅੱਗੇ ਵੀ ਭਾਗੀਦਾਰ ਸੀ, ਪਹਿਲੀ ਗੱਲ। ਦੂਸਰੀ ਗੱਲ ਹੈ, ਜਿਹੜੇ ਸਿੱਟਿਆਂ ਦੀ ਗੱਲ ਕਰਦੇ ਆ ਨਾ, ਸਿੱਟੇ ਉੱਥੇ ਬਣ ਰਹੇ ਨੇ, ਉਹਦੇ ਸਿੱਟੇ 3-4 ਮਹੀਨਿਆਂ ਬਾਅਦ ਨਿਕਲ ਆਉਣੇ ਆ। ਪਰ ਜਿਹੜੀਆਂ 3 ਇਹਨਾਂ ਨੇ ਅਨਾਊਂਸਮੈਂਟਸ ਕੀਤੀਆਂ, ਧਾਰਨੀ ਸਾਹਿਬ ਕਹਿੰਦੇ ਜੀ ਸਾਨੂੰ ਏਜੰਡਾ ਨਹੀਂ ਮਿਲਿਆ, ਪ੍ਰੋਟੋਕੋਲ ਫਾਲੋ ਨਹੀਂ ਹੋਇਆ। ਕੀ ਅਕਾਲੀ ਦਲ ਦੇ ਸਮੇਂ ਇਸੇ ਤਰ੍ਹਾਂ ਏਜੰਡੇ ਮਿਲਦੇ ਰਹੇ? ਤੁਹਾਡੇ ਤੇ ਆਪਦੇ ਵਿਧਾਇਕ ਕਹਿੰਦੇ ਆ ਕਿ ਸਾਨੂੰ ਤਾਂ ਜਸਟ ਜੀ ਦਸਤਖਤ ਕਰਨ ਵਾਸਤੇ ਮਿਲਦਾ ਸੀ ਕਿ ਸਾਈਨ ਕਰ ਦਿਓ, ਬਾਕੀ ਸਰਦਾਰ ਸੁਖਬੀਰ ਸਿੰਘ ਬਾਦਲ ਦੇਖਣਗੇ ਜੋ ਉਹਨਾਂ ਨੇ ਕਰਤਾ ਉਹ ਇਲਾਹੀ ਹੁਕਮ ਆ, ਤੇ ਉਹ ਠੀਕ ਆ। ਅਗਲਾ ਜਿਹੜਾ ਅੱਜ ਦਾ ਸਾਡਾ ਮਜ਼ਮੂਨ ਆ ਕਿ 10 ਰੁਪਏ ਡੀਜ਼ਲ ਦੇ ਉੱਤੇ ਕਟੌਤੀ ਕਰਾਂਗੇ, ਕਿਵੇਂ ਕਰਾਂਗੇ? ਤੁਸੀਂ ਤੁਹਾਡਾ ਸਟੇਟ ਜੀ ਐਸ ਟੀ, ਤੁਹਾਡਾ ਸੈਂਟਰਲ ਐਕਸਾਈਜ਼, ਤੁਹਾਡੇ ਹੋਰ ਜਿਹੜੇ ਟੈਕਸਿਸ ਨੇ, ਉਹਦੇ ਵਾਸਤੇ ਪਲਾਨਿੰਗ ਕੀ ਆ?
ਕਰਾਂਗੇ ਤਾਂ ਸਾਰੇ ਕਹਿ ਰਹੇ ਨੇ ਪਰ ਹੁਣ ਅਸੀਂ ਮੰਨ ਲਓ ਕਿਹਾ ਕਿ ਅਸੀਂ ਬਿਜਲੀ ਗਰੰਟੀ ਦੱਸ ਦਿੱਤੀ ਹੈ 300 ਯੂਨਿਟ ਪਰ ਮੰਥ 600 ਯੂਨਿਟ ਬਾਏ ਮੰਥਲੀ ਉਹਦਾ ਇੱਕ ਤਰੀਕਾ ਹੈ ਇੱਕ ਕਰਜ਼ੇ ਅਮਲ ਹੈ ਕਿ ਸਾਡਾ ਪਿੱਛੇ ਆ ਲੌਜਿਕ ਹੈ ਆਹ ਸਾਡੇ ਕੋਲ ਤਰੀਕਾ ਰਹੂਗਾ ਚਲੋ ਮੈਂ ਪੁੱਛ ਲਾਂ ਭੁੱਲਰ ਸਾਹਿਬ ਬਿਜਲੀ ਆਪਣਾ ਇਸ਼ੂ ਨਹੀਂ ਹੈਗਾ ਪਰ ਫਿਰ ਵੀ ਮੈਂ ਪੁੱਛ ਰਿਹਾ ਤੁਹਾਨੂੰ ਭੁੱਲਰ ਸਾਹਿਬ ਕਿਉਂਕਿ ਤੁਸੀਂ ਬਿਜਲੀ ਦਾ ਜ਼ਿਕਰ ਕਰ ਲਿਆ ਕਿਉਂਕਿ ਪਾਰਟੀ ਲਾਈਨ ਵੀ ਟੋਅ ਕਰਨੀ ਹੁੰਦੀ ਹੈ ਭੁੱਲਰ ਸਾਹਿਬ ਜਿਹੜਾ ਕਮਰਸ਼ੀਅਲ ਨੂੰ ਇੰਡਸਟਰੀ ਨੂੰ ਅਤੇ ਡੋਮੈਸਟਿਕ ਨੂੰ ਜੇ ਤੇ ਆਹ 300 ਰੁਪਏ ਯੂਨਿਟ ਤੁਸੀਂ ਡੋਮੈਸਟਿਕ ਵਾਲੇ ਨੂੰ ਜੇ ਆਪਾਂ 600 ਯੂਨਿਟ ਤੁਹਾਡੇ ਹਿਸਾਬ ਨਾਲ ਮੰਨ ਲਵਾਂ ਉਸ ਤੋਂ ਬਾਅਦ ਕਿੰਨੇ ਰੁਪਏ ਪਰ ਯੂਨਿਟ ਤੁਸੀਂ ਦਿਓਗੇ ਕਮਰਸ਼ੀਅਲ ਨੂੰ ਕਿੰਨੇ ਰੁਪਏ ਪਰ ਯੂਨਿਟ ਦਿਓਗੇ ਇੰਡਸਟਰੀ ਨੂੰ ਕਿੰਨੇ ਰੁਪਏ ਪਰ ਯੂਨਿਟ ਦਿਓਗੇ ਭੁੱਲਰ ਸਾਹਿਬ ਕੇਪੀ ਜੀ ਬਹੁਤ ਪਿਆਰਾ ਸਵਾਲ ਹੈ ਐਂਡ ਆਮ ਵੈਰੀ ਕਲੀਅਰ ਔਨ ਦੈਟ ਜਿਹੜੀਆਂ ਪਹਿਲਾਂ ਤੋਂ ਸਕੀਮਾਂ ਚੱਲ ਰਹੀਆਂ ਨੇ ਪਿਛਲੀਆਂ ਸਰਕਾਰਾਂ ਦੀਆਂ ਉਹ ਚਾਹੇ ਦਲਿਤ ਭਰਾਵਾਂ ਵਾਸਤੇ ਆ ਚਾਹੇ ਵਿਧਵਾਵਾਂ ਵਾਸਤੇ ਚਾਹੇ ਇੰਡਸਟਰੀ ਵਾਸਤੇ ਕਿ ਕਿਸੇ ਨੂੰ 200 ਯੂਨਿਟ ਫ੍ਰੀ ਆ ਕਿਸੇ ਨੂੰ 100 ਤੋਂ ਵੱਧ ਫ੍ਰੀ ਆ ਉਵੇਂ ਹੀ ਉਹ ਐਸ ਇਟ ਇਜ਼ ਰਹੂਗਾ ਉਦਾਹਰਨ ਦੇ ਤੌਰ ਤੇ ਜਿਹੜਾ ਬਿੱਲ 2 ਮਹੀਨਿਆਂ ਬਾਅਦ ਆਉਂਦਾ ਹੈ 600 ਯੂਨਿਟ ਤੋਂ ਬਾਅਦ ਜਿਹੜੀ ਵੀ ਕੋਈ ਐਕਸਟਰਾ ਯੂਨਿਟ ਜਨਰਲ ਬੰਦੇ ਦੀ ਹੋਊਗੀ ਉਹਦੇ ਤੇ ਪੂਰਾ ਇਲੈਕਟ੍ਰਿਸਿਟੀ ਬਿੱਲ ਆਊਗਾ ਅਦਰਵਾਈਜ਼ ਜਿਹੜੀ ਪਹਿਲਾਂ ਤੋਂ ਸਕੀਮ ਹੈ ਤੁਹਾਡੇ ਕੋਲ ਸਵਾਲ ਕਿਸੇ ਨੇ ਨਾ ਪੁੱਛਿਆ ਹੋਵੇ ਭੁੱਲਰ ਸਾਹਿਬ ਸਵਾਲ ਇਹ ਹੈ ਜੋ 600 ਯੂਨਿਟ ਉਹਨੇ ਬਾਲ ਲਏ 600 ਯੂਨਿਟ ਤੋਂ ਬਾਅਦ ਜਿਹੜਾ ਬਿੱਲ ਆਊਗਾ ਜੇ 1 ਯੂਨਿਟ ਵੀ ਵੱਧ ਗਿਆ ਤੁਸੀਂ ਪੂਰਾ ਬਿੱਲ ਲੈਣਾ ਨਾ ਸਰ ਕਿੰਨੇ ਰੁਪਏ ਪਰ ਯੂਨਿਟ ਬਿੱਲ ਲਓਗੇ ਸਰ ਭੁੱਲਰ ਸਾਹਿਬ ਤੁਸੀਂ ਬਲੂ ਪ੍ਰਿੰਟ ਕਾਲੀਆਂ ਦਾ ਪੁੱਛਿਆ ਮੈਂ ਤੁਹਾਨੂੰ ਪੁੱਛ ਰਿਹਾ ਮੈਂ ਕਲੈਰਿਟੀ ਦੇ ਰਿਹਾ ਤੁਹਾਨੂੰ ਕਿ ਜਦੋਂ 600 ਯੂਨਿਟ ਆ ਗਿਆ ਜਿਹੜੇ ਬੰਦੇ ਦੇ ਕੋਲ ਤਾਂ ਕੋਈ ਰਿਬੇਟ ਹੈ ਕਿ ਆਲਰੇਡੀ ਭਾਰਤ ਦੇ ਤੌਰ ਤੇ ਕੋਈ ਦਲਿਤ ਪਰਿਵਾਰ ਹੈ ਸਰ 5 ਰੁਪਏ ਯੂਨਿਟ ਜਾਂ 6 ਰੁਪਏ ਯੂਨਿਟ ਸਰ ਸਿੱਧਾ ਸਵਾਲ ਹੈ ਮੈਂ ਜਰਨਲ ਕੈਟਾਗਰੀ ਦੀ ਗੱਲ ਕਰ ਰਿਹਾ ਸਰ ਛੱਡੋ ਨਾ ਤੁਸੀਂ ਸਰ ਆਪਾਂ ਉਲਝ ਜਾਂਦੇ ਆ ਭੁੱਲਰ ਸਾਹਿਬ 5 ਰੁਪਏ ਯੂਨਿਟ 6 ਰੁਪਏ ਯੂਨਿਟ 7 ਰੁਪਏ ਯੂਨਿਟ 8 ਰੁਪਏ 9 ਰੁਪਏ 10 ਰੁਪਏ 11 ਰੁਪਏ 12 ਰੁਪਏ ਦੱਸੋ ਸਰ ਦਿੱਲੀ ਵਿੱਚ ਤੁਸੀਂ ਕਹਿਣਾ ਦਿੱਲੀ ਮਾਡਲ ਦਿੱਲੀ ਵਿੱਚ ਸਭ ਕੁਝ ਲਾਗੂ ਹੈ ਸਰ ਕਿ ਕਿੰਨੇ ਰੁਪਏ ਪਰ ਯੂਨਿਟ ਅਸੀਂ ਲੈਣੇ ਇੱਥੇ ਵੀ ਦੱਸ ਦਿਓ ਨਾ ਇੱਥੇ ਕੀ ਲਗੋ ਰਹੇ ਹੋ ਤੁਸੀਂ ਉਹਨਾਂ ਨੂੰ ਬਲੂਪ੍ਰਿੰਟ ਪੁੱਛਦੇ ਮੈਂ ਤੁਹਾਨੂੰ ਪੁੱਛ ਰਿਹਾ ਚਲੋ ਨਹੀਂ ਨਾ ਦੱਸੋ ਡੋਮੈਸਟਿਕ ਨਾ ਦੱਸੋ ਇੱਕ ਮਿੰਟ ਭੁੱਲਰ ਸਾਹਿਬ ਨਾ ਦੱਸੋ ਸਰ ਕਮਰਸ਼ੀਅਲ ਦਾ ਕਿੰਨਾ ਸਰ ਇੰਡਸਟਰੀ ਦਾ ਕਿੰਨਾ ਸਰ ਕਿੰਨੇ ਰੁਪਏ ਪਰ ਯੂਨਿਟ ਲਓਗੇ ਕੇਪੀ ਜੀ ਮੇਰੀ ਬੇਨਤੀ ਸੁਣੋ ਜੇ ਉਹੀ ਡਰਾਮੈਟਿਕ ਮੈਂ ਕਹਿ ਦਿਆਂ ਜੀ 3 ਰੁਪਏ ਇੰਡਸਟਰੀ ਨੂੰ ਦੇ ਦਿਆਂਗੇ 1 ਰੁਪਿਆ ਕਮਰਸ਼ੀਅਲ ਨੂੰ ਦੇ ਦਿਆਂਗੇ 50 ਪੈਸੇ ਠੀਕ ਹੈ ਭੁੱਲਰ ਸਾਹਿਬ ਠੀਕ ਹੈ ਸਰ ਭੁੱਲਰ ਸਾਹਿਬ ਠੀਕ ਹੈ ਮੈਨੂੰ ਇੱਕ ਸਵਾਲ ਤੁਹਾਨੂੰ ਹੋਰ ਕਰ ਰਿਹਾ ਸਰ ਤੁਸੀਂ ਇਸ ਤੋਂ ਪਹਿਲਾਂ ਇੱਕ ਬਿਆਨ ਦਿੱਤਾ ਸੀ ਤੁਹਾਡੀ ਧਿਰ ਨੇ ਕਿ MSP ਜਿਹੜੀ ਸੂਬੇ ਨੂੰ ਦੇਣੀ ਚਾਹੀਦੀ ਹੈ ਸਰ ਉਹ MSP ਦੇ ਸਕਦਾ ਸੂਬਾ ਕਣਕ ਝੋਨੇ ਸਣੇ 23 ਫਸਲਾਂ ਤੇ ਦੇ ਸਕਦਾ ਸੂਬਾ ਮੈਨੂੰ ਕਰ ਰਹੇ ਹੋ ਸਵਾਲ ਬਿਲਕੁਲ ਭੁੱਲਰ ਸਾਹਿਬ ਤੁਹਾਨੂੰ ਹੀ ਕਰ ਰਿਹਾ ਕੇਪੀ ਜੀ ਮੈਂ ਬੜਾ ਇਹ ਵੀ ਅੱਛਾ ਸਵਾਲ ਕੀਤਾ ਤੁਸੀਂ ਕਿਉਂਕਿ ਮੈਂ ਧਾਰਨੀ ਸਾਹਿਬ ਨੂੰ ਇਹ ਸਵਾਲ ਕਰਨਾ ਸੀ ਕਿ ਜਿਹੜਾ CACP ਹੈ ਕਮਿਸ਼ਨ ਫਾਰ ਐਗਰੀਕਲਚਰ ਕਾਸਟ ਐਂਡ ਪ੍ਰਾਈਸਿਸ ਉਹ ਤੈਅ ਕਰਦਾ ਸਾਰੀਆਂ ਚੀਜ਼ਾਂ ਦੀ MSP ਪਰ ਜਿਹੜੀ ਸਟੇਟ ਆ MSP ਦੇ ਸਕਦੀ ਹੈ ਪਰ ਉਹਦੇ ਲਈ ਰੈਵਨਿਊ ਜਨਰੇਟ ਕਰਨਾ ਪਊਗਾ ਐਪਰੋਪ੍ਰੀਏਟਲੀ 24,000 ਕਰੋੜ ਦਾ ਹਰਨੇਕ ਸਿੰਘ ਜੀ ਸਰ ਦੁੱਧ ਸਬਜ਼ੀਆਂ ਅਤੇ ਫਲਾਂ ਲਈ MSP ਲਾਗੂ ਹੋਵੇ ਕਿਵੇਂ ਲਾਗੂ ਹੋ ਜੂਗੀ ਹਰਨੇਕ ਸਿੰਘ ਜੀ ਸਰਕਾਰ ਕੋਲ ਇੰਨੇ ਸੋਰਸਸ ਹੈਗੇ ਆ ਜਾਂ ਜਿਹੜਾ ਮਾਫੀਆ ਰਾਜ ਆ ਉਹਨੂੰ ਖਤਮ ਕਰਕੇ ਇਹ ਸੋਰਸਸ ਆ ਜਿਹੜੇ ਜਨਰੇਟ ਕੀਤੇ ਜਾ ਸਕਦੇ ਹਰਨੇਕ ਸਿੰਘ ਜੀ ਮੇਰਾ ਸਵਾਲ ਤਾਂ ਇਹ ਹੈ ਸਰ ਕਿਉਂਕਿ ਕੇਰਲ ਨੇ ਜਦੋਂ ਕੀਤਾ ਸੀਗਾ ਉਦੋਂ ਉਸ ਤੋਂ ਬਾਅਦ ਸਾਰੀਆਂ ਧਿਰਾਂ ਨੇ ਬਿਆਨ ਤਾਂ ਬਹੁਤ ਦਿੱਤੇ ਆ ਸਰ ਕੇਪੀ ਜੀ ਹੁਣ ਛੇਤੀ ਛੇਤੀ ਬਾਹ ਨਾ ਖੜੀ ਕਰਿਆ ਜੇ ਮੈਨੂੰ ਤੁਹਾਡੀ ਬਾਹ ਤੋਂ ਬੜਾ ਡਰ ਆਉਂਦਾ ਬੋਲੋ ਸਰ ਬੋਲੋ ਮੇਰਾ ਛੋਟਾ ਜਿਹਾ ਪੋਤਰਾ ਹੈ ਉਹ ਰੋਜ਼ ਕਹਿੰਦਾ ਹੈ ਵੀ ਬਾਪੂ ਮੈਂ ਹੈਲੀਕਾਪਟਰ ਲਿਆਉਣਾ ਮੈਂ ਜਹਾਜ਼ ਲਿਆਉਣਾ ਹੈ ਤੇ ਮੈਂ ਕਹਿੰਦਾ ਪੁੱਤਰ ਠੀਕ ਹੈ ਲੈ ਆ ਪਰ ਮੈਂ ਸਵੇਰੇ ਉੱਠ ਕੇ ਕਦੇ ਵੀ ਬਾਹਰ ਵਿਹੜੇ 'ਚ ਵੇਖਣ ਨਹੀਂ ਗਿਆ ਵੀ ਰਾਤ ਹੈਲੀਕਾਪਟਰ ਆ ਗਿਆ ਕਿ ਨਹੀਂ ਆ ਗਿਆ ਕਿਉਂਕਿ ਮੈਨੂੰ ਯਕੀਨ ਹੈ ਉਹ ਨਹੀਂ ਆਉਣਾ ਉਹਦੀ ਸਿਰਫ ਇੱਕ ਮਨ ਦੀ ਖੁਸ਼ੀ ਵਾਸਤੇ ਆ ਹੁਣ ਇੱਥੇ ਦੋ ਧਿਰਾਂ ਬੈਠੀਆਂ ਨੇ ਅਕਾਲੀ ਤੇ ਕਾਂਗਰਸੀ ਜਿਹੜਾ ਸਕ੍ਰਿਪਟ ਅੱਜ ਤੋਂ 4.5 ਸਾਲ ਪਹਿਲੋਂ
कांग्रेस पार्टी नूं किसे लखारी ने लिख के दिती सी, अज ओही स्क्रिप्ट श्रोमणी अकाली दल नूं लिख के दे दिती गई है ते उन्होंने पढ़ ली है। गल यकीन दी है कि असीं श्रोमणी अकाली दल दे उत्ते यकीन करिए किवें। बीजेपी दे यार ने इहदे च कोई शक नहीं गा, भागीदार ने सरकार दे विच, केंद्र च भी रहे ने, पंजाब च भी रहे ने, गुजरात दे विच दंगे हुंदे ने, मुसलमानां नूं मारिया जांदा है, एक शब्द भी इन्हां दे वल्लों नहीं बोलिया जांदा। जदों तों लैके बीजेपी दी सरकार आई है श्रोमणी अकाली दल भागीदार है, उहदे विच गैट समझौते नूं जिहड़ी मानता दित्ती गई है, गैट समझौते दा जिहड़ा खरड़ा है कि सबसिडियां खत्म कीतियां जाणगियां, जिन्हें भी निजी अदारे ने वह खत्म किए जाएंगे, एक पासे यही श्रोमणी अकाली दल ओदे नाल अपनी सहमति प्रगटाउंदा है गैट समझौते दे नाल। गैट समझौते की देन है कि किसानां दीआं फसलां दे उन्हां नूं भाव नहीं मिल रहे, तो किहड़े मूंह नाल सुखबीर बादल नूं यह लगता है कि पंजाब के किसानां नूं किहड़ा किसे गल का पता है, डंकल खरड़ा की है, गैट समझौता की है, रिलायंस नाल की समझौते हुए ने, पर सारे इस लैवल दे किसान नहीं गे। सानू पता है अंदर खाते जिहड़े डंकल खरड़ा सी जो गैट समझौता होया है, किसानां दीआं सबसिडियां खत्म करके सैक्टर हर सैक्टर नूं प्राइवेट करन दा जिहड़ा मुआहदा कर चुके ने, उहनां दे उत्तों असीं आस किवें करिए। दूजी गल के पी जी बस बाह तुहाडी तों डर बणाउंदा, दूजी गल मैं जिहड़ी करन लगा, बोलो बोलो, जिहड़ा इहनां दा इक करैक्टर है, पिछले दिन ही एक जिहड़ा साढ़े मनजीत सिंह धनेर ने शब्द बोलिया सी कि वादा कर दे कच्चे महबूब वांगू आपे थुक के ते आपे चट जांदे। अज सानू एडवांस दे विच पता है कि जिवें कांग्रेस पार्टी ने, जिवें कैप्टन अमरिंदर सिंह ने थुक के चटिया है, सुखबीर सिंह बादल भी बिल्कुल इन बिन इवें थुक के चटणगे। कदे भी इन्हां दा पहल नहीं होवेगी कि किसानां नूं जिहड़ा है वह एम एस पी मिले। चलो मैं एक होर छोटा ब्रेक लूँगा, ब्रेक तो वापस आऊँगा। सवाल मूल सवाल यही है, किसानों का असल हितैषी कौन है? यह फैसला किसानों ने करना, मैं वार बार एक गल कह रहा, ना तुसी करना ना असी करना, यह फैसला किसानों ने करना। किसान इस डिबेट को देखते होंगे, वो देख रहे हैं, तो उन्होंने भी समझ आ रही है किहड़ी धेरा उन्होंने किहड़ा वादा करती पी है, उस वादे को जमीन पर किवें उतारा जाएगा। किसानों को पूरी समझ एम एस पी की तुहानू शायद ना पता हो, पर किसानों को पता है, इसलिए सवाल किसानी का। तो ये मुद्दा 2022 तक वार वार पूछा जाऊगा, उस तो बाद भी पूछा जाऊगा, पर 2022 तक जो वादे किए जा रहे हैं बड़े बड़े, उसके बाबत लगातार सवाल किए जाएंगे। वापस आ रहा, सब्जियां फ्रूट ते दूध थोड़ी सरकार आने सरकार एमएसपी डिक्लेयर कराया करूगी। सेंट्रल लॉज जो काली कानून है बिल्कुल लागू नहीं होंगे। कैप्टन साहब ने कला ड्रामा किया शोध करने का। असं वड्डा सवाल पूछ रहे किसानों के मुद्दे से, कि सियासी धिर सच बोल रही है? मिस्टर धारनी, तुसी ये कहा कि खेती कानूनों पर सरकार ने ड्रामा किया, जो नवजोत सिंह सिद्धू डिमांड करते पे है, जो इजलास सरकार सददी है, तो उस इजलास के अकाली दल जाऊगा? सर पहली गल तो कदों उन्होंने इजलास ये प्रधान बन तो पहला दल्ला करते हैं कि बाद दल करते हैं? जो प्रधान बन तो पहला उन्होंने कहा वो प्रधान बन तो बाद उन्होंने कदे डिमांड नहीं, ये प्रधान बन तो बाद ही गल कर रहे धारनी साहब, आप उदों बाद ही गल करते पे। दूजी गल देखो, जेडे इजलास दे विच कोई कंस्ट्रक्टिव काम पंजाब लई और पंजाब दे लोकां लई होऊगा, उस श्रोमणी अकाली दल बिल्कुल जाऊगा और लोगों की आवाज बढ़ के जड़ा गया उथे उठाऊगा। पर जेड़ा इजलास बेतुका और बेमायना होगा उसका असं विरोध करांगे। धारनी साहब एक मिनट, हरनेक सिंह हरी जिहड़ा सवाल चकते पे है कि अकाली दल ते विश्वास किवें कीता जावे, तुसीं आपदे आप नूं किसान हताशी कहिंदे हो, एक किसान इतने बह के सवाल चुकता पे तुहाडे ते, तुहाडे ते विश्वास किवें करे सर? उहने तां तुहाडे सारे गैट समझौते, डंकल खरड़ा, रिलायंस नाल समझौते सारा को गनाता। धारनी साहब बिल्कुल बिल्कुल, देखो हरनेक सिंह उहनां दे मना मन दे विच की हैगा की नहीं, मैं इस गल ते नहीं जाणा हैगा। मैं भी किसान है, ये भी किसान हैगे आ, मेरे नाल कल्ले बैठ के कदे बहस कर लैण दोनों बुलारे नहीं पूछूंगा, करो बहस। धारनी साहब करो बहस, नहीं तो आए आप इत्थे बोलो। अज तक
ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨਾਂ ਲਈ ਕੀ ਕੀਤਾ ਹੈ, ਕਿ ਉਹ ਜਿਹੜਾ ਹੈਗਾ ਇਹਨੂੰ ਯਾਦ ਹੈਗਾ ਜਾਂ ਭੁੱਲ ਗਏ, ਜਾਂ ਇਹ ਦੱਸਣ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਹੋਰ ਕਿਸੇ ਸਰਕਾਰ ਨੇ ਇਹਨਾਂ ਲਈ ਕੀ ਕੀਤਾ। ਦੋਵੇਂ ਚੀਜ਼ਾਂ ਮੈਨੂੰ ਕਲੀਅਰ ਕਰ ਦੇਣ, ਨਹੀਂ ਮੈਂ ਦੱਸੂਗਾ। ਇੱਕ ਵੀ ਉਪਲਬਧੀ ਗਿਣਾ ਦਿਓ ਧਾਰਨੀ ਸਾਹਿਬ, ਇੱਕ ਵੀ ਉਪਲਬਧੀ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਦੱਸਦਾ। ਹਾਂ ਹਾਂ ਬੋਲੋ। ਟਰੈਕਟਰ ਹੈ ਜਿਹੜਾ ਉਹਦੀ ਅੱਜ ਕੀਮਤ 10 ਲੱਖ ਰੁਪਇਆ ਜੀ, ਔਰ 10 ਲੱਖ ਦੀ ਕੀਮਤ ਦਾ ਜਿਹੜਾ ਹੈਗਾ ਟੈਕਸ ਹੈ 10% ਤੋਂ 12% ਹੈਗਾ, ਉਹ ਕਿਹਨੇ ਮਾਫ ਕੀਤਾ ਤੁਹਾਨੂੰ? ਜਿਹੜਾ ਤੜਕੇ 7 ਵਜੇ ਨੂੰ ਪਟਵਾਰੀ ਆ ਆਪਣਾ ਲੰਬੜਦਾਰ ਆਉਂਦਾ ਸੀ ਢਾਲ ਲੈਣ, ਉਹ ਕਿਹਨੇ ਮਾਫ ਕੀਤੀ? ਜਿਹੜੀ ਕਰਜ਼ਾ ਕੁਰਕੀ ਸੀ ਉਹ ਕਿਹਨੇ ਮਾਫ ਕੀਤੀ? ਜਿਹੜੀਆਂ ਇਹ ਲੈਂਡ ਮੌਰਗੇਜ ਬੈਂਕ ਵਗੈਰਾ ਕਿਸਾਨਾਂ ਲਈ ਬਣਾਏ ਗਏ, ਕਿਸਾਨਾਂ ਲਈ ਹੋਰ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਕਿਹਨੇ ਬਣਾਈਆਂ ਗਈਆਂ? ਜਿਹੜੀਆਂ ਵੀ ਬਣਾਈਆਂ ਗਈਆਂ ਮੈਂ ਕਹਿੰਦਾ ਤੁੱਛ ਬਣਾਈਆਂ ਗਈਆਂ। ਪਰ ਤੁਸੀਂ ਮੈਨੂੰ ਇਹ ਦੱਸ ਦਿਓ ਕਿ ਅਕਾਲੀ ਦਲ ਤੋਂ ਬਿਨਾਂ ਤੁਹਾਡੇ ਲਈ ਕਿਹੜਾ ਕੰਮ ਕਾਂਗਰਸ ਨੇ ਜਾਂ ਕਿਸੇ? ਸੁਣੋ ਸੁਣੋ ਧਾਰਨੀ ਸਾਹਿਬ, ਮੇਰੀ ਮੈਨੂੰ ਹੁਣ ਗੱਲ ਕਰਨ ਦਿਓ। ਆ ਰਿਹਾ ਮੈਨੂੰ ਗੱਲ ਆ ਰਹੀ ਹੈ। ਕਿਹਦੀ ਵੀ ਕਰਾਂ ਗੱਲ ਮੈਂ? ਬੋਲੋ ਬੋਲੋ ਹਰਨੇ ਸਿੰਘ ਜੀ, ਬੋਲੋ। ਬਾਕੀ ਜੇ ਧਾਰਨੀ ਜੀ ਇੱਕ ਗੱਲ ਸੁਣੋ, ਸੁਣੋ ਧਾਰਨੀ ਜੀ, ਇਹ ਜਿਹੜਾ ਸਮਾਜ ਹੈ ਇਹ ਤਿੰਨ ਚੀਜ਼ਾਂ ਨੇ ਜਿਹੜੀਆਂ, ਇਹਦੇ ਵਿੱਚ ਤਿੰਨ ਧਿਰਾਂ ਨੇ ਜਿਹੜੀਆਂ ਉਹ ਇਹਨੂੰ ਚਲਾਉਂਦੀਆਂ ਨੇ। ਇੱਕ ਖੇਤੀ, ਦੂਜਾ ਇੰਡਸਟਰੀ, ਤੀਜਾ ਸੇਵਾਵਾਂ। ਖੇਤੀ ਤੇ ਇੰਡਸਟਰੀ ਦੋਵੇਂ ਜਿਹੜੇ ਇਹ ਅਦਾਰੇ ਨੇ ਇਹ ਇਸ ਕਰਕੇ ਬਣਾਏ ਗਏ ਨੇ ਕਿ ਉਹ ਸੇਵਾਵਾਂ ਵਾਲਾ ਅਦਾਰਾ ਚਲਾ ਸਕਣ। ਤੁਸੀਂ ਮੈਨੂੰ ਦੱਸੋ ਕਿ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸੇਵਾਵਾਂ ਦਾ ਕਿਹੜਾ ਅਦਾਰਾ ਹੈ ਜਿਹਨੂੰ ਉਸਾਰਿਆ ਹੈ, ਤੇ ਕਿਹੜਾ ਅਦਾਰਾ ਹੈ ਜਿਹਦਾ ਉਹਨਾਂ ਪੱਠਾ ਨਹੀਂ ਪਾਇਆ? ਸਿਹਤ ਦੇ ਅਦਾਰੇ ਦਾ ਕੀ ਸ਼੍ਰੋਮਣੀ ਅਕਾਲੀ ਦਲ ਨੇ ਪੱਠਾ ਨਹੀਂ ਪਾਇਆ? ਜਿਹੜਾ ਸਿੱਖਿਆ ਦਾ ਅਦਾਰਾ ਦਾ ਸ਼੍ਰੋਮਣੀ ਅਕਾਲੀ ਦਲ ਨੇ ਪੱਠਾ ਨਹੀਂ ਪਾਇਆ? ਰੋਡਵੇਜ ਦਾ ਆਵਾਜਾਈ ਦਾ ਪੱਠਾ ਨਹੀਂ ਪਾਇਆ? ਇੱਕ ਮਿੰਟ ਕੇਪੀ ਜੀ, ਜਿਹੜੀ ਗੱਲ ਕਹਿ ਰਹੇ ਹੋ ਤੁਸੀਂ ਟਰੈਕਟਰਾਂ ਦੇ ਟੈਕਸ ਦੀ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਨਹੀਂ, ਉਹ ਜਥੇਬੰਦੀਆਂ ਦੀ ਦੇਣ ਹੈ। ਅੱਜ ਅਸੀਂ ਇਸ ਕਾਬਲ ਹਾਂ ਕਿ ਟਰੈਕਟਰ ਲੈਣੇ ਆ, ਔਰ ਅਸੀਂ ਕਾਪੀ ਬਣਾਉਣ ਦੀ ਨਾ ਸਾਨੂੰ ਲੋੜ ਹੈ ਨਾ ਸਾਨੂੰ ਕੋਈ ਮਜਬੂਰ ਕਰ ਸਕਦਾ ਹੈ। ਪਟਵਾਰੀ ਵਾਲੀ ਗੱਲ ਕਹਿੰਦੇ ਹੋ, ਅੱਜ ਅਸੀਂ ਇਸ ਕਾਬਲ ਹਾਂ। ਤੁਸੀਂ ਹਰ ਵਾਰੀ ਕੋਸ਼ਿਸ਼ ਕੀਤੀ ਹੈ ਕਿ ਮੁਆਵਜ਼ਾ ਗਰਾਇਆ ਜਾਵੇ, ਜਿਹੜਾ ਤੁਸੀਂ ਕਰਜ਼ਾ ਕੁਰਕੀਆਂ ਦਾ ਐਲਾਨ ਕਰ ਰਹੇ ਹੋ, ਇਹ ਤੁਸੀਂ ਖਾਮ ਖਾ ਤਾਜ ਆਪਦੇ ਸਿਰ ਤੇ ਨਾ ਰੱਖੋ। ਕਰਜ਼ਾ ਕੁਰਕੀ ਜਿਹੜਾ ਖਤਮ ਦਾ ਤੁਸੀਂ ਨਹੀਂ ਕੀਤੀ, ਇਹ ਜਥੇਬੰਦੀਆਂ ਦੀ ਤਾਕਤ ਹੈ ਕਿ ਅਸੀਂ ਪੰਜਾਬ ਵਿੱਚ ਕਰਜ਼ੇ ਤੇ ਕੋਈ ਕੁਰਕੀ ਨਹੀਂ ਹੋਣ ਦਿੰਦੇ, ਇਹਦੇ ਚ ਤੁਹਾਡੀ ਕੋਈ ਦੇਣ ਨਹੀਂ। ਚਲੋ ਹਾਂ ਮਨਜਿੰਦਰ ਭੁੱਲਾ ਕੀ ਕਹਿਣਾ ਚਾਹ ਰਹੇ ਹੋ? ਬੋਲੋ। ਮੈਂ ਤਾਂ ਮੌਰਗੇਜ ਵਾਲੀ ਗੱਲ, ਤੁਸੀਂ ਧਾਰਨੀ ਸਾਹਿਬ ਕਹਿ ਰਹੇ ਸੀ, ਪ੍ਰਿੰਸ ਕੋਲਰ ਜੀ ਨੂੰ ਮੇਰਾ ਸਵਾਲ ਹੈ। ਵੈਸੇ ਤਾਂ ਚਲੋ ਇਹਨਾਂ ਦੀ ਵਾਰੀ ਆਉਣੀ ਹੈ ਕਿ ਜਿਹੜਾ ਕਰਜ਼ਾ ਕੈਪਟਨ ਅਮਰਿੰਦਰ ਸਿੰਘ ਨੇ ਮਾਫ਼ ਕੀਤਾ ਹੈ ਨਾ, ਸੋ ਕਾਲਡ ਕੋਈ 2-2.5 ਲੱਖ ਰੁਪਇਆ ਕੁਛ ਕਿਸਾਨਾਂ ਦਾ, ਉਹਦੇ ਚ ਮੌਰਗੇਜ ਬੈਂਕਾਂ ਜਿੰਨੀਆਂ ਵੀ ਨੇ ਪੰਜਾਬ ਦੇ ਵਿੱਚ, PADB ਜਿਹਨੂੰ ਕਹਿ ਦਿੰਦੇ ਆ, ਪੰਜਾਬ ਐਗਰੀਕਲਚਰ ਡਿਵੈਲਪਮੈਂਟ ਬੈਂਕ, ਮੌਰਗੇਜ ਬੈਂਕ, ਮੈਂ ਗਲਤ ਫਿਕਰਾਂ ਵਰਤ ਗਿਆ, ਉਹਦੇ ਚ ਇੱਕ ਵੀ ਬੈਂਕ ਨਹੀਂ ਹੈ। KP ਜੀ ਕੋਲਰ ਸਾਹਿਬ ਨੂੰ ਕਿ ਤੁਸੀਂ ਕਹਿੰਦੇ ਹੋ ਨਾ ਕਿ ਹੁਣ ਕੁਛ ਕਰੋੜ ਹੋਰ ਮਾਫ਼ ਕਰਨਾ, ਉਹਦੇ ਚ ਸਰਕਾਰੀ ਬੈਂਕਾਂ ਦਾ ਭਾਈਜਾਨ ਕਰੋ, ਜਿਹੜੀਆਂ ਪੰਜਾਬ ਐਗਰੀਕਲਚਰ ਡਿਵੈਲਪਮੈਂਟ ਹੈ, ਕੋਈ 100 ਕਰੋੜ ਰੁਪਇਆ ਐਗਰੀਕਲਚਰ ਡਿਵੈਲਪਮੈਂਟ ਬੈਂਕ। ਠੀਕ ਹੈ ਖੁੱਲਰ ਸਾਹਿਬ ਜਿਹੜਾ ਸਵਾਲ ਉਹ ਕਰਦੇ ਪਏ ਆ, ਉਸ ਬਾਬਤ ਕਿਸਾਨਾਂ ਨੇ ਵੀ ਅਨਾਊਂਸ ਕੀਤਾ ਹੋਇਆ ਕਿ ਤੁਹਾਡੇ ਵਿਰੁੱਧ ਅੰਦੋਲਨ ਛੇੜਿਆ ਜਾਊਗਾ, ਤੁਸੀਂ ਜਿਹੜਾ ਵਾਅਦਾ ਕੀਤਾ ਕਿਸਾਨਾਂ ਨਾਲ ਪੂਰਾ ਨਹੀਂ ਕੀਤਾ। ਮੈਂ ਉਸ ਸਵਾਲ 'ਤੇ ਨਹੀਂ ਆ ਰਿਹਾ ਗਾ, ਕਿਉਂਕਿ ਉਹ ਸਵਾਲ ਦੇ ਉੱਤੇ ਤੁਹਾਨੂੰ ਵਾਰ ਵਾਰ ਜਵਾਬ ਦੇਣੇ ਪੈਣੇ ਆ, ਦੇਣੇ ਪੈਂਦੇ ਰਹਿਣਗੇ, ਕਿਉਂਕਿ ਤੁਸੀਂ ਨਹੀਂ ਕਰ ਸਕਦੇ ਅੱਜ ਵਾਅਦਾ ਪੂਰਾ। ਪ੍ਰਿੰਸ ਖੁੱਲਰ ਸਾਹਿਬ, ਤੁਸੀਂ ਹੋਰ ਕੀ ਕਰਨ ਜਾ ਰਹੇ ਹੋ ਖੇਤੀ ਕਾਨੂੰਨਾਂ ਦੇ ਮਾਮਲੇ 'ਤੇ? ਸਵਾਲ ਤਾਂ ਇਹ ਹੈ, ਕੈਪਟਨ ਅਮਰਿੰਦਰ ਸਿੰਘ ਜਿਹੜੀ ਗੱਲ ਕਰਦੇ ਆ ਵਫ਼ਦ ਲੈ ਕੇ ਜਾਣਾ, ਉਹ ਕਦੋਂ ਲੈ ਕੇ ਜਾਣਾ? ਜਿਹੜਾ ਤੁਸੀਂ ਗਵਰਨਰ ਨੂੰ ਮਿਲ ਕੇ ਆਉਂਦੇ ਹੋ, ਉਹ ਕਦੋਂ ਅੱਗੇ ਵਧਣੀ ਆ ਚੀਜ਼, ਉਹ ਸਾਰ ਦੱਸੋ ਖੁੱਲਰ ਸਾਹਿਬ। ਗੱਲ ਇਹ ਆ KP ਜੀ, ਅਸੀਂ ਡੇ 1 ਤੋਂ ਹੀ ਜਦੋਂ ਇਹ ਕਾਲੇ ਬਿੱਲ ਲਾਗੂ ਹੋਏ ਨੇ ਉਦੋਂ ਤੋਂ ਹੀ ਪੰਜਾਬ ਸਰਕਾਰ ਬਿਲਕੁਲ ਕਿਸਾਨਾਂ ਦੇ ਨਾਲ ਖੜੀ ਹੈ। ਸਾਰੀ ਜਥੇਬੰਦੀਆਂ ਨਾਲ ਮੀਟਿੰਗ ਵੀ ਹੋਈ, ਕਿਸਾਨ ਜਥੇਬੰਦੀਆਂ ਨਾਲ CM ਸਾਹਿਬ ਨੇ ਵਿਚਾਰ ਵਟਾਂਦਰਾ ਕੀਤਾ, ਉਸ ਤੋਂ ਬਾਅਦ ਸੈਸ਼ਨ ਬੁਲਾਇਆ ਗਿਆ। ਹੁਣ ਵੀ PMO ਤੋਂ ਟਾਈਮ ਮੰਗਿਆ ਗਿਆ ਵਾ, ਜਿਤਨਾ ਹੀ ਪ੍ਰਧਾਨ ਮੰਤਰੀ ਜੀ ਕੋਲ ਟਾਈਮ ਮਿਲਦਾ ਵਾ ਉਦੋਂ ਸਰਵ ਦਲੀ ਸਾਰਾ ਦਲ ਅਸੀਂ ਲੈ ਕੇ ਜਾਵਾਂਗੇ, ਸਾਰੇ ਪਾਰਟੀਆਂ ਨੂੰ, ਆਲ ਪਾਰਟੀ ਨੂੰ ਅਸੀਂ ਕਰਾਂਗੇ, ਤੇ ਉਹ ਸਾਰੇ ਨਾਲ ਜਾ ਕੇ ਆਪਾਂ ਇਹਨਾਂ ਦਾ ਹੱਲ ਕਰਾਈਏ। ਇਹ ਪਾਰਟੀਆਂ ਤੁਹਾਡੇ ਨਾਲ ਤੁਰਨਗੀਆਂ, ਇਹ ਪਾਰਟੀਆਂ ਤੁਹਾਨੂੰ ਡਰਾਮੇਬਾਜ਼ ਦੱਸਦੀਆਂ ਪਈਆਂ। ਪ੍ਰਿੰਸ ਖੁੱਲਰ ਸਾਹਿਬ, ਗੱਲ ਇਹ ਹੈ ਜੀ, ਅਸੀਂ ਆਪਣਾ ਫਰਜ਼ ਪੂਰਾ ਕਰਨਾ ਵਾ, ਇਹ ਜੋ ਮਰਜ਼ੀ ਕਹੀ ਜਾਣ ਜੀ। ਅਸੀਂ ਮੈਂ KP ਜੀ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਆ, ਅਸੀਂ ਕੋਈ ਵੋਟਾਂ ਕਰਕੇ ਨਹੀਂ ਕਰਨਾ, ਸਾਡੀ ਐਗਰੇਰੀਅਨ ਸਟੇਟ ਆ, ਅਸੀਂ ਆਪਣੇ ਲੋਕਾਂ ਦੇ ਲਈ, ਇਹਦੇ ਚ ਸਾਰੇ ਹਿੰਦੁਸਤਾਨ ਦਾ ਮਾੜਾ ਹਾਲ ਹੋਣਾ ਜਿਤਨਾ ਕਾਨੂੰਨ ਲਾਗੂ ਹੋਵੇ, ਇਹ ਇਕੱਲੀ ਪੰਜਾਬ ਦੀ ਗੱਲ ਨਹੀਂ ਹੈਗੀ। ਸੋ ਅਸੀਂ ਹਮੇਸ਼ਾ ਜਿਹੜਾ ਹੈਗਾ ਵਾ ਕਿਸਾਨੀ ਦੇ ਨਾਲ ਖੜਨਾ। ਜਿਹੜੀ ਗੱਲ ਕੀਤੀ ਭੁੱਲਰ ਸਾਹਿਬ ਨੇ
ਭੁੱਲਰ ਸਾਹਿਬ ਅਸੀਂ ਤੇ ਜਿਹੜੀ ਸਾਡੀ ਸਮਰੱਥਾ ਸੀ ਅਸੀਂ ਜੋ ਵੀ ਫਿਗਰ ਦੇ ਕੀਤੇ ਆ ਵੇਵਰ ਲੋਨ ਦੀ ਉਹ ਕਰ ਰਹੇ ਹਾਂ, ਸਾਡੀ ਨੀਅਤ ਤੇ ਸਵਾਲ ਨਹੀਂ ਹੈਗਾ। ਸਾਡੇ ਕੋਲ ਜਿਹੜੇ ਰਿਸੋਰਸਿਸ ਨੇ ਜਾਂ ਜਿਸ ਤਰ੍ਹਾਂ ਮੈਂ ਐਗਰੀਕਲਚਰ ਡਿਵੈਲਪਮੈਂਟ ਬੈਂਕ ਨੂੰ ਵੀ ਹਦਾਇਤਾਂ ਜਾਰੀ ਕਰਦੀਆਂ ਗਈਆਂ ਨੇ, ਅਗਲੀ ਜਿਹੜਾ ਹੁਣ ਤੁਸੀਂ ਦੇਖੋਗੇ ਉਹਦੇ ਚ ਐਗਰੀਕਲਚਰ ਡਿਵੈਲਪਮੈਂਟ ਬੈਂਕ ਦੇ ਜਿਹੜੇ ਕੁਰਕੀ ਵਾਲੇ ਉਹ ਵੀ ਮਾਫ ਕੀਤੇ ਜਾਣਗੇ। ਸੋ ਅਸੀਂ ਜਿਹੜਾ ਹੈਗਾ ਵਾ ਆਪਣੀ ਸਮਰੱਥਾ ਤੋਂ ਵੱਧ ਕੇ ਕੰਮ ਕਰ ਰਹੇ ਹਾਂ। चलो मैं एक छोटा जिहा होर ब्रेक लूँगा, ब्रेक तो वापस आवांगे। समर्था तो वध के सारे काम करते पे है, ये सारे दावे करते पे है, पर जिहड़े वोटां तो पहला चोणां तो पहला जिहड़े दावे किए जाते हैं वह जमीन ते किवें उतरते हैं, उनका ब्लू प्रिंट की हुंदा, सवाल तो यही है। यही सवाल असीं वार वार पुछ रहे पे हैं क्योंकि किसानों हुण तक बड़े वादे किए गए पर किसानों वोट बैंक वजों वरत्या गया, तो इस करके किसान हुण कहिंदे आ कि असीं फैसले करवावांगे, तो जो तक साडा फैसला नहीं हुंदा उह तक असीं किसे धिर दे नेड़े नहीं खड़ना ते ना उन्होंने नेड़े लगन देना। वापस आ रहे सब्जियां फ्रूट ते दूध थोड़ी सरकार ऑनर सरकार एमएसपी डिक्लेयर करे करूगी। सेंट्रल लॉज जिहड़े काली कानून है बिल्कुल लागू नहीं होणगे। कैप्टन साहब ने कला ड्रामा कीता शोध करन दा। ਉਹਨਾਂ ਵੱਡਾ ਸਵਾਲ ਅਸੀਂ ਇਹ ਪੁੱਛਦੇ ਕਿਸਾਨਾਂ ਦੇ ਮੁੱਦੇ ਤੇ ਕਿਹੜੀ ਸਿਆਸੀ ਧਿਰ ਸੱਚ ਬੋਲ ਰਹੀ ਹੈ। ਧਾਰਨੀ ਸਾਹਿਬ ਸੂਬਾ ਸਰਕਾਰ ਕੀ ਕਰ ਸਕਦੀ ਹੈ ਖੇਤੀ ਕਾਨੂੰਨਾਂ ਦੇ ਖਿਲਾਫ? ਦੇਖੋ ਬਿਲਕੁਲ ਇਹ ਜਿਹੜਾ ਇਹਦੇ ਤੇ ਬਹੁਤ ਵਾਰ ਡਿਸਕਸ਼ਨ ਹੋ ਚੁੱਕੀ ਹੈ। ਐਸ ਪਰ ਦਾ ਕਨਸਟੀਟਿਊਸ਼ਨ ਇਹ ਸਟੇਟ ਸਬਜੈਕਟ ਸੀ ਔਰ ਸਟੇਟ ਨੇ ਇਹਦੇ ਵਿੱਚ ਫੈਸਲੇ ਲੈਣੇ ਸੀ, ਪਰ ਜਿਸ ਤਰ੍ਹਾਂ ਇਹਨਾਂ ਨੇ ਸੈਂਟਰ ਦੇ ਲਾ ਬਣਾ ਕੇ ਕਿਸਾਨੀ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਇਹਨਾਂ ਨੇ ਕਿਸਾਨੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਇਹ ਜਿਹੜਾ ਹੈਗਾ ਇਹ ਇੱਕ ਕਿਸਮ ਦਾ ਸਾਰਾ ਸਿਸਟਮ ਡਿਕਟੇਟਰਸ਼ਿਪ ਵੱਲ ਨੂੰ ਜਾ ਰਿਹਾ ਹੈ। ਧਾਰਨੀ ਸਾਹਿਬ, ਧਾਰਨੀ ਸਾਹਿਬ ਮੇਰਾ ਸਵਾਲ ਇਹ ਨਹੀਂ ਹੈ, ਧਾਰਨੀ ਸਾਹਿਬ ਇੱਕ ਮਿੰਟ ਆਪਾਂ ਸਵਾਲ ਸੁਣ ਲਈਏ ਸਰ ਧਿਆਨ ਨਾਲ। ਮੇਰਾ ਸਵਾਲ ਹੈ ਸਰ ਖੇਤੀ ਕਾਨੂੰਨਾਂ 'ਤੇ ਸੂਬਾ ਸਰਕਾਰ ਕੀ ਕਰ ਸਕਦੀ ਹੈ? ਤੁਸੀਂ ਇਹ ਤਾਂ ਕਹਿਤਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਸੋਧਾਂ ਵਾਲਾ ਡਰਾਮਾ ਕਰਤਾ, ਆਮ ਆਦਮੀ ਪਾਰਟੀ ਬਾਰੇ ਤੁਸੀਂ ਕਹਿਤਾ ਕਿ ਇਹਨਾਂ ਦਾ ਸਾਰਿਆਂ ਨੂੰ ਪਤਾ ਲੱਗ ਗਿਆ ਇਹਨਾਂ ਨੇ ਕੀਤਾ ਕੀ ਹੈ, ਨੋਟੀਫਾਈ ਕੀਤਾ, ਫਿਰ ਬਿੱਲ ਉੱਥੇ ਪਾੜੇ ਕੇ ਉਸ ਤੋਂ ਬਾਅਦ ਇਹ ਮਤਾ ਲਿਆਉਂਦੇ ਆ। ਧਾਰਨੀ ਸਾਹਿਬ ਮੇਰਾ ਸਵਾਲ ਇਹ ਹੈ ਸਰ, ਤੁਹਾਡੀ ਸਰਕਾਰ ਆਊਗੀ ਇਹਨਾਂ ਤੋਂ ਵੱਖ ਤੁਸੀਂ ਕੀ ਕਰ ਦੋਗੇ? ਮੈਨੂੰ ਉਹ ਤਾਂ ਦੱਸ ਦਿਓ ਨਾ ਧਾਰਨੀ ਸਾਹਿਬ। ਦੇਖੋ ਗੱਲ ਇਹ ਹੈਗੀ ਹੈ ਕਿ ਇਹ ਸੈਂਟਰਲ ਕਾਨੂੰਨ ਹੈਗੇ ਆ, ਸਰਕਾਰ ਇਹਦੇ ਵਿੱਚ ਜਿਹੜੀ ਹੈਗੀ ਆ ਆਪਣੇ ਵੱਲੋਂ ਆਪਣੀ ਅਸੈਂਬਲੀ ਦੇ ਵਿੱਚ, ਜਿਸ ਤਰ੍ਹਾਂ ਬਹੁਤ ਸਾਰੀਆਂ ਹੋਰ ਸਟੇਟਾਂ ਨੇ ਜਿਹੜਾ ਹੈਗਾ ਇਹਨਾਂ ਨੂੰ ਟੋਟਲੀ ਸਿਰੇ ਤੋਂ ਰੱਦ ਨਕਾਰਿਆ ਹੈਗਾ, ਉਸੇ ਤਰ੍ਹਾਂ ਅਸੀਂ ਵੀ ਜਿਹੜਾ ਹੈਗਾ ਇਸ ਨੂੰ ਨਕਾਰਾਂਗੇ ਔਰ ਇਸ ਦੇ ਅਗੇਂਸਟ ਜੋ ਵੀ ਸਾਡੇ ਕੋਲ ਪ੍ਰਾਵਧਾਨ ਹੋਊਗਾ ਸੁਪਰੀਮ ਕੋਰਟ ਜਾਣ ਦਾ ਜਾਂ ਜਿੱਥੇ ਵੀ ਜਾਣ ਦਾ, ਤਾਂ ਕਿ ਇਹਨੂੰ ਸਟੇਟ ਸਬਜੈਕਟ ਹੀ ਰੱਖਿਆ ਜਾਵੇ। ਮੌਜੂਦਾ ਸਰਕਾਰ ਨੇ ਵੀ ਕਿਹਾ ਸੀ ਸੁਪਰੀਮ ਕੋਰਟ ਜਾਵਾਂਗੇ, ਇਹ ਚਲੇ ਗਏ? ਪੁੱਛੋ ਇਹਨਾਂ ਨੂੰ। ਬਿਲਕੁਲ ਜਾਣਾ ਚਾਹੀਦਾ ਹੀ ਨਹੀਂ ਹੈਗਾ ਕਿਉਂਕਿ ਉਹਨਾਂ ਉਹ ਤਾਂ ਬਣਾਈ ਬੈਠੇ ਅੱਗੇ ਖੇਤੀ ਕਾਨੂੰਨ, ਇਸ ਨੂੰ ਜੇ ਰਿਪੀਲ ਹੋਣਾ ਹੈਗਾ ਕੋਈ ਬਲੂ ਪ੍ਰਿੰਟ ਨਹੀਂ ਹੈ, ਸਿਰਫ ਮਜ਼ਾਕ ਕਰਦੇ ਆ, ਵਿੱਚ ਬਹਿ ਕੇ ਕਾਨੂੰਨ ਇਹਨਾਂ ਬਣਾਏ, ਡੈਥ ਮਰਿੰਟਾ ਤੇ ਇਹਨਾਂ ਸਾਈਨ ਕਰਾਏ, ਤੁਸੀਂ ਇਹਨਾਂ ਨੂੰ ਕੀ ਵਾਰ ਵਾਰ ਪੁੱਛਦੇ ਹੋ? ਦੂਜੀ ਗੱਲ ਆਮ ਆਦਮੀ ਪਾਰਟੀ ਦੀ, ਇੱਥੇ ਭੁੱਲਰ ਸਾਹਿਬ ਕਹਿੰਦੇ ਜੀ ਅਸੀਂ ਨੋਟੀਫਾਈ ਕੀਤਾ, ਸਾਰਿਆਂ ਨੂੰ ਪਤਾ, ਇਹਨਾਂ ਦੇ ਕਈ ਬੁਲਾਰੇ ਕਹਿੰਦੇ ਜੀ ਅਸੀਂ ਨੋਟੀਫਾਈ ਕੀਤਾ। ਭੁੱਲਰ ਸਾਹਿਬ ਬਿਲਕੁਲ ਕੁਛ ਨੀ ਇਹਨਾਂ ਦੇ ਪੱਲੇ, ਝੂਠ ਦੀ ਰਾਜਨੀਤੀ ਕਰਦੇ ਆ, ਸੋਸ਼ਲ ਮੀਡੀਆ ਦੀ ਰਾਜਨੀਤੀ ਕਰਦੇ ਆ। ਅਕਾਲੀ ਦਲ ਨੂੰ ਆਪਾਂ ਦੇਖੀਏ ਕੋਈ ਬਲੂ ਪ੍ਰਿੰਟ ਨੀ ਅੱਜ ਤੱਕ, ਕੇ ਪੀ ਜੀ ਇਹਨਾਂ ਬੀਜੇਪੀ ਦੇ ਵਿਰੋਧ ਦੇਖੀ ਧਰਨਾ ਨੀ ਲਾਇਆ, ਅੱਜ ਵੀ ਇਕੱਠੇ ਨੇ ਸਾਰੀ ਦੁਨੀਆ ਨੇ ਵੇਖਿਆ। ਉਸ ਤੋਂ ਪਹਿਲਾਂ ਮੈਂ ਥੋੜੀ ਜਿਹੀ ਤੁਹਾਡੀ ਜਾਣਕਾਰੀ ਚ ਹੋਰ ਐਨਹੈਂਸਮੈਂਟ ਕਰਦਿਆਂ, 3 ਜੂਨ ਨੂੰ ਪ੍ਰੀ ਕੈਬਨਿਟ ਮੀਟਿੰਗ ਹੁੰਦੀ ਹੈ, 5 ਜੂਨ ਨੂੰ ਤੁਹਾਨੂੰ ਯਾਦ ਹੋਵੇ 2020 ਨੂੰ ਆਰਡੀਨੈਂਸ ਤੇ ਦਸਤਖਤ ਹੁੰਦੇ ਆ, ਸਾਡੇ ਭੈਣ ਜੀ ਸਰਦਾਰ ਨੇ ਹਰਸਿਮਰਤ ਕੌਰ ਬਾਦਲ ਉਹਦੇ ਤੇ ਸਾਈਨ ਕਰਦੇ ਆ। 14 ਸਤੰਬਰ ਤੱਕ ਲਗਾਤਾਰ ਅਕਾਲੀ ਦਲ ਬੀਜੇਪੀ ਦੇ ਨਾਲ ਰਹਿੰਦਾ, 14 ਸਤੰਬਰ ਨੂੰ ਲੋਕ ਸਭਾ ਦੀ ਸਿਟਿੰਗ ਔਰ ਉਸ ਤੋਂ ਬਾਅਦ ਰਾਜ ਸਭਾ ਜਿੱਥੇ ਵਿਰੋਧ ਕਰਦੇ ਆ, ਹੁਣ ਕਹਿੰਦੇ ਅਸੀਂ ਲੈ ਕੇ ਆਵਾਂਗੇ। ਦੂਜਾ ਕਨਸਟੀਟਿਊਸ਼ਨਲ ਵੈਲਿਡਿਟੀ ਤੇ ਤੁਸੀਂ ਕੁਐਸਚਨ ਕੀਤਾ ਆ,
although it's a feasible proposal ke supreme court ja sakde ha but ultimately kisan jathebandiyan di sooj syanap doordarshita vision eh hai ਕਿ ਅਸੀਂ ਆਪ ਹੀ ਆਪ ਐਣ ਬੁਝੇ ਮਾਰ ਵਾਲਾ ਕੰਮ ਕਰ ਲਈ ਉੱਥੋਂ ਵੀ ਜਾ ਕੇ ਵਾਪਸ ਆ ਜਾਈਏ ਫਿਰ ਅਸੀਂ ਇਹ ਕਹਿਣਗੇ ਮੈਟਰ ਸਬਜੂਡਾਈਜ਼ ਹੈ ਸੁਪਰੀਮ ਕੋਰਟ ਨੇ ਵੀ ਇਹਨਾਂ ਨੂੰ ਅਪਰੂਵਲ ਦੇਤੀ ਸੋ ਦਿਸ ਇਜ਼ ਨਾਟ ਦਾ ਵੇ ਨਹੀਂ ਨਹੀਂ ਅੱਗੇ ਵਿਰੋਧ ਹੋ ਚੁੱਕਿਆ ਇਸ ਮੁੱਦੇ ਤੇ ਲੱਖੋਵਾਲਾ ਰਾਣੂ ਪਤਾ ਇਸ ਮੁੱਦੇ ਬਾਰੇ ਕੀ ਹੋਇਆ ਸੀਗਾ ਪਰ ਸਰ ਮੇਰਾ ਸਵਾਲ ਹੈ ਸਰ ਜਿਹੜਾ ਤੁਸੀਂ ਮਤਾ ਪਾਇਆ ਉਹ ਪੰਜਾਬ ਸਰਕਾਰ ਨੇ ਜਿਹੜਾ ਮਤਾ ਪਾਇਆ ਜਾਂ ਜਿਹੜੀਆਂ ਸੋਧਾਂ ਕੀਤੀਆਂ ਉਹਦੇ ਨਾਲੋਂ ਸਟਰੋਂਗ ਹੈ That is all together different KPG ਮੈਂ ਪਹਿਲੇ ਸੈਗਮੈਂਟ ਚ ਵੀ ਕਿਹਾ ਹੈ ਕਿ ਜਿਹੜਾ ਅਮਰਿੰਦਰ ਸਿੰਘ ਹੋਰਾਂ ਨੇ ਕਿਹਾ ਸੀ ਪਾਰਸ਼ੀਅਲੀ ਦੇ ਐਡਮਿਟਡ ਐਂਡ ਪਾਰਸ਼ੀਅਲੀ ਡਿਨਾਈਡ ਉਹਦਾ ਡਿਨਾਇਲ ਲਿਆ ਉਹਦੇ ਚ 2/3% 2/3 ਜਿਹੜਾ 60% ਦਾ ਮੰਨ ਲਿਆ ਸੀ ਸੋ ਆਊਟਰਾਈਟਲੀ ਰੱਦ ਕਰਨਾ ਚਾਹੀਦਾ ਸੀ ਸਰ ਸਰ ਇੱਕ ਮਿੰਟ ਪੁੱਲਰ ਸਾਹਿਬ ਤੁਸੀਂ ਆਪਦੇ ਮਤੇ ਬਾਰੇ ਸਮਝਾ ਦਿਓ ਨਾ ਮੈਨੂੰ ਸਰ ਤੁਸੀਂ ਆਪਦੇ ਮਤੇ ਚ ਇਹਨਾਂ ਨੂੰ ਵੱਖਰਾ ਕੀ ਕਰਤਾ ਸਰ ਉਹ ਦੱਸੋ ਨਾ ਮੈਨੂੰ ਪੁੱਲਰ ਸਾਹਿਬ KPG ਅਸੀਂ ਤਾਂ ਇਹ ਕਿਹਾ ਕਿ ਇਹਨਾਂ ਨੂੰ ਜਿਹੜਾ ਅਸੀਂ ਅਪਰੂਵ ਨਹੀਂ ਕਰਦੇ ਰੱਦ ਕਰਦੇ ਆ ਔਰ ਦੂਜੀ ਗੱਲ ਇਹ ਆ ਦੇਖੋ ਇਹ ਵੀ ਇੱਕ ਸਿੰਬੋਲਿਕ ਵਿਰੋਧ ਆ ਇਹਨਾਂ ਦਾ ਹੱਲ ਉਹੀ ਹੈ ਜਿਹੜਾ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ ਦਿੱਲੀ ਬੈਠ ਕੇ ਪਾਰਲੀਮੈਂਟ ਦੇ ਦੋਨੋਂ ਹਾਊਸਸ ਇਹਨੂੰ ਰੱਦ ਕਰਨ ਅਦਰਵਾਈਜ਼ ਜਿਹੜਾ ਹੈਗਾ ਔਰ ਮੋਰ ਓਵਰ ਜਿੰਨੀ ਦੇਰ ਤੱਕ ਤੇ ਆਰਡੀਨੈਂਸ ਸੀ ਉਨੀ ਦੇਰ ਤੱਕ ਤਾਂ ਗਿਆ ਤਾਂ ਪਾਸ ਨਹੀਂ ਹੋਇਆ ਨਾਉ ਦੀਸ ਬਿਕਮਸ ਅ ਐਕਟਸ ਸੋ ਅੱਜ ਦੀ ਡੇਟ ਚ ਲਾਗੂ ਹੋਇਆ ਸਰ ਜਿਹੜਾ ਨੋਟੀਫਾਈ ਕੀਤਾ ਹੈ ਤੁਸੀਂ ਉਹ ਸਿੰਬਲ ਲਿੰਕ ਠੀਕ ਠੀਕ ਹੈ ਠੀਕ ਹੈ ਮੈਂ ਸਾਰੇ ਤੇਰਾਂ ਨੂੰ ਸੁਣ ਲਿਆ ਇੱਕ ਮਿੰਟ ਆਪਾਂ ਹੁਣ ਕਿਸਾਨ ਨੂੰ ਪੁੱਛ ਲਈਏ ਕਰਕੇ ਦੇ ਵਿੱਚ 2.5 ਕਰੋੜ ਰੁਪਇਆ ਆਰਡੀਐਫ ਐਕਸੈਪਟ ਕਰਤਾ ਇਹਨਾਂ ਨੇ ਗੱਲਾਂ ਕਿਹੋ ਜਿਹੀਆਂ ਚੱਲ ਰਹੀਆਂ ਨੇ ਚਲੋ ਹੁਣ ਕਿਸਾਨ ਨੂੰ ਪੁੱਛ ਲਈਏ ਤੁਹਾਡੇ ਸਾਰਿਆਂ ਨੂੰ ਸੁਣ ਲਈ ਹਰਨੇਕ ਸਿੰਘ ਜੀ ਸੂਬਾ ਸਰਕਾਰ ਕੀ ਕਰ ਸਕਦੀ ਹੈ ਇਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ ਮਤਾ ਲਿਆ ਸਕਦੀ ਹੈ ਉਹ ਮਤਾ ਕਮਜ਼ੋਰ ਹੈ ਤਕੜਾ ਹੈ ਕਿਵੇਂ ਫੈਸਲਾ ਹੋਊਗਾ ਹਰਨੇਕ ਸਿੰਘ ਜੀ ਸਾਰੀਆਂ ਸਰਕਾਰਾਂ ਕਹਿੰਦੀਆਂ ਅਸੀਂ ਤੁਹਾਡੇ ਨਾਲ ਖੜੀਆਂ ਫਿਰ ਤੁਸੀਂ ਕਹਿੰਦੇ ਕੋਈ ਧਿਰ ਨਾਲ ਨਹੀਂ ਖੜੀ ਸਾਡੇ ਇਹ ਸਭ ਡਰਾਮੇਬਾਜ਼ ਆ ਹਰਨੇਕ ਸਿੰਘ ਜੀ ਮੈਂ ਉਹੀ ਕਹਿੰਦਾ ਨਾ ਕਿ ਇੰਨਾ ਬਰੀਫਲੀ ਜਾਣਾ ਕਿ ਸੂਬਾ ਸਰਕਾਰ ਮਤਾ ਲਿਆ ਸਕਦੀ ਹੈ ਉਹਨੂੰ ਕਿਵੇਂ ਪਾਸ ਕਰ ਸਕਦੀ ਹੈ ਵਿਧਾਨ ਸਭਾ ਦਾ ਕਿਵੇਂ ਸਿਸਟਮ ਚੱਲਦਾ ਹੈ ਇਹਦੇ ਵਿੱਚੋਂ ਜਾਣ ਦੀ ਬਜਾਏ ਮੈਂ ਇਹ ਸਪਸ਼ਟ ਗੱਲ ਕਹਿਣਾ ਕਿ ਸਾਡੇ ਕੋਲ ਆਮ ਆਦਮੀ ਸਮੇਤ ਤਿੰਨ ਧਿਰਾਂ ਬੈਠੀਆਂ ਨੇ ਆਮ ਆਦਮੀ ਦਾ ਅਸੀਂ ਖਾਸਾ ਪੰਜਾਬ 'ਚ ਅਜੇ ਨਹੀਂ ਵੇਖਿਆ ਕਿ ਕੀ ਕਰਦੇ ਨੇ ਉਮੀਦ ਸਾਨੂੰ ਆਮ ਆਦਮੀ ਪਾਰਟੀ ਤੋਂ ਵੀ ਕੋਈ ਬਹੁਤੀ ਹੈ ਨਹੀਂ ਗੀ ਸਰ ਦਿੱਲੀ ਇੱਕ ਮਿੰਟ ਹਰਨੇਕ ਸਿੰਘ ਜੀ ਜਿਹੜਾ ਇਹਨਾਂ ਨੇ ਦਿੱਲੀ ਕੀਤਾ ਉਹਦੇ ਨਾਲ ਤੁਸੀਂ ਸਹਿਮਤ ਹੋ ਜੋ ਇਹਨਾਂ ਨੇ ਦਿੱਲੀ ਵਿਧਾਨ ਸਭਾ 'ਚ ਕੀਤਾ ਬਿਲਕੁਲ ਨਹੀਂ ਹਾਂ ਬਿਲਕੁਲ ਵੀ ਨਹੀਂ ਜੀ ਦਿੱਲੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਇਹਨਾਂ ਕਾਨੂੰਨਾਂ ਦੇ ਖਿਲਾਫ ਜਿਵੇਂ ਭੁਗਤਣਾ ਚਾਹੀਦਾ ਸੀ ਨਹੀਂ ਭੁਗਤ ਸਕੀ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਜੇ ਕੱਲ ਨੂੰ ਪੰਜਾਬ 'ਚ ਕੋਈ ਇਹਨਾਂ ਦੀ ਸਰਕਾਰ ਆਉਂਦੀ ਸਾਨੂੰ ਆਸ ਆਮ ਆਦਮੀ ਪਾਰਟੀ ਤੋਂ ਵੀ ਬਿਲਕੁਲ ਨਹੀਂ ਹੈ ਪਰ ਮੈਂ ਕਹਿੰਦਾ ਜਿਨ੍ਹਾਂ ਦਾ ਅਸੀਂ ਸਵਾਦ ਵੇਖ ਚੁੱਕੇ ਹਾਂ ਮੇਰਾ ਇਹਨਾਂ ਬੁਲਾਰਿਆਂ ਨਾਲ ਨਿੱਜੀ ਕੋਈ ਨਹੀਂ ਮੈਂ ਕਹਿ ਰਿਹਾ ਪਰ ਮੈਂ ਕਹਿ ਰਿਹਾ ਦੋਵੇਂ ਪਾਰਟੀਆਂ ਇੱਕ ਨੰਬਰ ਦੀਆਂ ਝੂਠੀਆਂ ਨੇ ਸੋ ਇਹਨਾਂ ਦਾ ਜਿਹੜਾ ਝੂਠਾ ਕਿਰਦਾਰ ਏ ਉਸ ਝੂਠੇ ਕਿਰਦਾਰ ਨੂੰ ਵੇਖ ਕੇ ਅਸੀਂ ਕੋਈ ਇਹਨਾਂ ਤੋਂ ਉਮੀਦ ਕਰਦੇ ਹੀ ਨਹੀਂ ਆ ਕਿ ਇਹ ਕੋਈ ਸਾਡੇ ਲਈ ਚੰਗਾ ਕਰ ਸਕਣਗੇ ਜਾਂ ਕਰਨਾ ਚਾਹੁੰਗੇ ਮੈਂ ਜਿਹੜੀ ਇੱਕ ਗੱਲ ਕਰਨੀ ਚਾਹੁੰਦਾ ਇੱਕ ਪਾਰਟੀ ਦੇ ਆਗੂ 95 ਸਾਲ ਦਾ ਇੱਕ ਪਾਰਟੀ ਦਾ ਆਗੂ ਸੋਸ਼ਲ ਮੀਡੀਆ ਤੇ ਆ ਕੇ ਇਹਨਾਂ ਕਾਨੂੰਨਾਂ ਦੇ ਖਿਲਾਫ ਭੁਗਤਦਾ ਹੈ ਲੋਕਾਂ ਨੂੰ ਉਹਦੇ ਗੁਣ ਗਣਾਉਂਦਾ ਹੈ ਤਾਂ ਜਦੋਂ ਉਹਨੂੰ ਪਤਾ ਲੱਗਦਾ ਕਿ ਲੋਕਾਂ ਦੇ ਸਾਹਮਣੇ ਮੈਂ ਨੰਗਾ ਹੋ ਗਿਆ ਆ ਤਾਂ ਇੱਕ ਟਾਈਮ ਇੰਨਾ ਬੇਸ਼ਰਮੀ ਭਰੇ ਤਰੀਕੇ ਦੇ ਨਾਲ ਆਪਦਾ ਟਰਨਓਵਰ ਲੈਂਦਾ ਹੈ ਤੇ ਉਹਨਾਂ ਕਾਨੂੰਨਾਂ ਦੇ ਖਿਲਾਫ ਹੋ ਜਾਂਦਾ ਹੈ ਇਹ ਕੀ ਹੈ ਕਿ ਲੋਕਾਂ ਨੂੰ ਮੂਰਖ ਸਮਝਣਾ ਦੂਜਾ ਮੇਰੇ ਕਾਂਗਰਸ ਦੇ ਭਰਾ ਜੀ ਬੈਠੇ ਹੋਏ ਨੇ ਕਹਿੰਦੇ ਅਸੀਂ ਵੋਟਾਂ ਵਾਸਤੇ ਕੁਛ ਨਹੀਂ ਕਰ ਰਹੇ ਜੇ ਤੁਸੀਂ ਵੋਟਾਂ ਵਾਸਤੇ ਕੁਛ ਨਹੀਂ ਕਰ ਰਹੇ ਤਾਂ ਪਹਿਲੇ 4.5 ਸਾਲ ਕਿੱਥੇ ਸਾਜੇ ਮੈਂ ਤੁਹਾਨੂੰ ਇੱਕ ਇਹਨਾਂ ਦੀ ਗੱਲ ਦੱਸਣਾ ਲੁਧਿਆਣੇ ਦੇ ਵਿੱਚ ਬੋਰਡ ਲੱਗੇ ਹੋਏ ਨੇ ਇੱਕ ਜਗ੍ਹਾ ਤੇ ਬੋਰਡ ਲੱਗਾ 14,645 ਸਮਾਰਟ ਸਕੂਲ ਦੂਜੀ ਜਗ੍ਹਾ ਤੇ ਲੱਗਾ 12,948 ਸਮਾਰਟ ਸਕੂਲ ਮੇਰਾ ਖਿਆਲ ਜੇ ਮੈਂ ਗਲਤ ਨਹੀਂ 12,600 ਤਾਂ ਸਾਰਾ ਸਕੂਲ ਏ ਇਹ 14,948 ਸਕੂਲ ਸਮਾਰਟ ਸਕੂਲ ਕਰੀ ਬੈਠੇ ਨੇ ਮੈਂ ਆਪਦੇ ਲਾਗੇ ਲਾਗੇ ਦੇ ਤੁਹਾਨੂੰ 50 ਪਿੰਡ ਗਿਣਾ ਸਕਣਾ ਜਿੰਨਾ ਚ ਇੱਕ ਵੀ ਸਮਾਰਟ ਸਕੂਲ ਨਹੀਂਗਾ ਝੂਠ ਏ ਤੁਸੀਂ ਕਿੰਨੇ ਤਾਰੀਫ ਕੀਤੀ ਹੈ
आखिरी सवाल का जवाब दे दो सर। दुध ते फल सब्जियां ते एमएसपी दित्ती जा सकती है सूबा सरकार वालों? मैनू किता जी बिल्कुल हरनेक सिंह जी आखिरी सवाल तुहानू कर रहा दित्ती जा सकती ते की देणगे ना दोवां गल्लां च फर्क है जी। दित्ती जा सकती है पर श्रोमणी अकाली दल सिरे दे झूठ मार रहा है सुखबीर बादल सिंह दे झूठ ऐ झूठ ने जिवें कोई एक पिंड दा थर्ड क्लास शराबी बंदा झूठ मारदा है आखरी सवाल धारनी साहब तुसीं वड्डे वड्डे प्रोमिसिस कर ले आ इह किसान आगू तां मन्नण नूं तैयार नहीं तुहाडे इहनां प्रोमिसिस नूं। देखो पता नहीं देखो आम जेड़ी पब्लिक हैगी है कल्ले किसान जेड़े हैगे आगू सरदार हरनेक सिंह नहीं उत्थे 32 जथेबंदियां बैठियां उस तो बिना आम भी पिंडां दे विच किसान बसदे आ और उत्थे जेड़े हैगे आ ओह किसान भी बैठे आ जेड़े श्रोमणी अकाली दल दे वर्कर हैगे आ गुस्सा कट लिया आपका तारनी साहब मेरा सवाल श्रोमणी अकाली दल दे वर्कर बैठे है केड़ियां जथेबंदियां जिन्होंने तुहाडे इन्हां मुद्दियां ते सहमति जताती है तारी साहब एक नाम लै दो सर आपां डिबेट स्टार्ट करिए। बिलकुल नहीं देखो एक मिनट श्रोमणी अकाली दल ने अपनी पार्टी का प्रोग्राम लिखा है ना के किसे जिहड़ी हैगी है जथेबंदी दा वाला लिखा है और दूसरी गल प्रोग्राम ते पेपर लेके आओ कि तुहाडे कोल किवें ओहदा मतलब तुसीं ओहदा कोई फार्मूला की तुहाडे कोल ओहना सब्जियां ते दुध दा एमएसपी तय करन दा केपी जी मेरी इक्को सवाल है मैं चाहुंदा कि श्रोमणी अकाली दल एक पेपर लेके आवे जिहदे विच इहनां कोल प्रोग्राम होवे दूजियां पॉलिटिकल पार्टियां दा सामने जिहड़ा हैगा बंद करो प्रोग्राम बहुत हो गया हरनेक सिंह जी तुहाडा बहुत धन्यवाद तारी साहब तुहाडा बहुत धन्यवाद प्रिंसिपल तुहाडा बहुत धन्यवाद मनजीत सिंह भुल्लो तुहाडा बहुत धन्यवाद। 10 मिनट लेट करता मैं सारियां धिरां तों सवाल यह पुछा गया किसानां दा असल हितैषी कौन है पर इस सवाल दे नाल सारियां धिरां दे कोलों ब्लू प्रिंट मंगया जा रहा है किसान मंगते पे है। मैं बार बार ये गल कह रहा सारे फैसले हुण किसान करनगे क्योंकि किसान कहिंदे आ साडे नाल हुण तिकर ये धोखे हुंदे रहे आ ते उहनां धोखियां तों असी सबक सीख लिया हुण जो तिकर साडे अगे कोई ब्लू प्रिंट नहीं रखा जाऊगा उह तिकर इहनां वादियां दे नाल सानूं कोई फर्क नहीं पैण वाला गा। हुण इह सारियां धिरां जिहड़े मते भी लिआंदियां पईआं जां विधानसभा इजलास सद के किसान दे हक पे पुख्तियां पईआं हुण किसानां ने फैसला करना कि इह किहड़ी धिर है जिहड़ी संजीदगी नाल इहनां नाल खड़ी दिखाई दे रही है। असी इसे करके सवाल पूछा सीगा कि सियासी धिर सच बोलती पई है।
फैसला किसान ही करूगा, किहड़ी सियासी धिर सच बोलती है ते किहड़ी बोलती ही नहीं पई ते किहड़ी झूठ बोलती पई है। बहुत धन्यवाद।